हाँ जी, गुड इवनिंग जी सारे नू। एक बारी मैं म्यूट कर रहा सारे नू ताकि डिस्टरबेंस घट हो। सब तो पहला मैं वेलकम कर रहा सारे दा इस जूम मीटिंग दे विच डिस्ट्रिक्ट एडमिनिस्ट्रेशन बठिंडा वालों। ते स्पेशल वेलकम कर रहा मैं डॉक्टर जयंत अग्रवाल, जेडे कि मैडिकल स्पेशलिस्ट ने, MD मेडिसिन ने, ते सिविल होस्पिटल बठिंडा दे विच आप दी सेवावां दे रहे ने। वो काफ़ी समय तो जिहड़े भी अपने जिले के कोविड मरीज है उन्हां दी केयर कर रहे हैं, सारा एडमिनिस्ट्रेशन का काम भी देख रहे हैं, ट्रीटमेंट का पार्ट भी देख रहे हैं, तो उन्हां दा काफ़ी ज़्यादा एक्सपीरियंस है कोविड के रिलेटिड। तो आप एक एक करके सारे उन्हां नूं क्वेरीज जिहड़ियां भी होणगियां पुछदे रहांगे। नाल ही मैं ये सैशन रिकॉर्डिंग के उत्ते भी लगाया ता कि जिहड़े कि अज अपने नाल पार्टीसपेंट्स नहीं जुड़ सके वह भी इस नूं सुन सकन, ते जिहड़ियां उन्हां दीआं क्वेरीज होणगियां ताकि इहनूं सुन के उन्हां नूं भी पता लग जाए, क्योंकि आलमोस्ट क्वेरीज जिहड़ियां हैगियां सेम ही। एक मैं कहना चाहूंगा कि जे तुसीं अपनी क्वेरी चैट दे विच भी पुछनी चाहते हो, चैट दे विच भी लिख के पा सकते हो, जूम दे विच ही जिन्हां नूं उस ऑप्शन का पता है तो वो चैट दे विच लिख के पा दो। चैट दे विच डॉक्टर साहब भी, जिवें पिछले सैशन च भी डॉक्टर साहब ने जिहड़ियां भी दवाइयां सीगियां वो चैट दे विच टाइप करके वो लिख देंगे, तो वह तुसीं अपने चैट बुक्स दे विच पढ़ सकते हो। अदरवाइज भी वह लिखा भी आता एक बार थोड़ी स्क्रीन के उत्ते, उस तो बाद चैट दे विच तुसीं पढ़ सकते हो ताकि वो स्पैलिंग मिसटेक कोई ना हो। इस तो बाद मैं वेलकम कर रहा डॉक्टर साहब का, तो मैं उन्होंने स्पोटलाइट से लगा दिना है ताकि तुसी एक एक करके उन्होंने क्वेश्चन पूछ सको। हाँ जी वेलकम डॉक्टर साहब। डॉक्टर साहब एक बार बोल के देखियो, अपना वो अनम्यूट करियो अपने आप। थैंक यू डॉक्टर विनय, आ रही आवाज? हाँ जी आ रही है, थोड़ी और करियो डॉक्टर साहब, थोड़ी घट क्लियर है। हुन आ रही है जी आवाज? हाँ जी आ तो रही है जी। थोड़ा जिहा मैं ये देख रहा था कि साउंड का लेवल जे वध सकदा तां आई थिंक ज्यादा अच्छा होएगा। ट्राई कर रहे जी कि सारे नूं अच्छी तरह सुनाई देवे। अच्छा आई थिंक ठीक है डॉक्टर साहब, बाकी जे विच विच आले लोड होई मैं तुहानूं दस दूंगा। ठीक है जी, ठीक है। अपने नाल तकरीबन 22 पार्टिसिपेंट्स जुड़ चुके। ठीक है जी, ठीक है। हाँ जी डॉक्टर साहब, तो एक क्वेश्चन है जी। हाँ जी, हाँ जी सर, कि अपन एसी यूज कर सकते हैं एयर कंडीशनर? एयर कंडीशन वैसे तो अवॉइड करना चाहिए है, पर जो तुसी कल्ले रूम च यूज रह रहे हो, ठीक है जी? जी सर, जी सर। ये है ना जे एयर कंडीशन उठे जिमें कोई ऐसी जी जगह हैगी है जिथे काफी लोग काम कर रहे हैं, उत्थे एक बंदे तो दूजे बंदे नूं जल्दी फैलदा है जे एयर कंडीशन चल रहा होवे। जी सर, कल्ले रह रहे हैं जी। पर आइसोलेशन दा तुसी कल्ले ही रह रहे होंगे रूम दे विच ना? हां जी कल्ले रह रहे हैं सर। फिर कोई गल नहीं है, फिर तुसी कर सकदे हो यूज। ओ अलग गल है जे तुहानूं कोई कोल्ड वगैरह हैगा है, ठीक है, ओदे विच अवॉइड करना चाहिए वैसे तां कि रिकवरी फास्ट हो जाए। ठीक है सर। हां जी, इस तो बाद सुमित खोसला जी दा हैगा है के होम आइसोलेशन पीरियड इज ओवर। होम आइसोलेशन पीरियड मतलब 17 दिन पूरे हो गए सुमित खोसला जी ਤੁਹਾਡੇ। ਤੁਸੀਂ ਕੁਐਰੀ ਪਾਈ ਹੈਗੀ ਜੀ ਇੱਕ ਗਰੁੱਪ ਚੈਟ ਦੇ ਵਿੱਚ, ਤਾਂ ਆਈਸੋਲੇਸ਼ਨ ਪੀਰੀਅਡ ਜੇ ਤੁਹਾਡੇ ਇਹਨਾਂ ਨੇ ਡਾਕਟਰ ਸਾਹਿਬ ਪਾਇਆ ਕਿ ਮੇਰਾ ਆਈਸੋਲੇਸ਼ਨ ਪੀਰੀਅਡ ਪੂਰਾ ਹੈਗਾ ਤੇ ਕੋਈ ਸਿੰਪਟਮ ਨਹੀਂ ਹੈਗੇ। ਹਾਂਜੀ ਸੁਮਿਤ ਜੀ। ਹੈਲੋ। ਹਾਂਜੀ ਸਰ, ਮੇਰੇ ਸਰ 14 ਡੇਜ਼ ਹੋਏ ਆ ਸਰ ਅੱਜ, ਸੌਰੀ 15 ਡੇਜ਼। ਉਹ 15 ਡੇਜ਼ ਫਰੋਮ ਦਾ ਡੇ ਆਫ ਸੈਂਪਲਿੰਗ? ਯੈਸ ਸਰ, 7th ਨੂੰ ਹੋਈ ਸੀਗੀ ਜਿਹੜੀ ਸੈਂਪਲਿੰਗ ਹੋਈ ਸੀ। ਵੈਸੇ 17 ਡੇਜ਼ ਆ ਜੀ ਟੋਟਲ ਡੇਜ਼ ਨਾ, 10 ਡੇਜ਼ ਪਲੱਸ 7 ਡੇਜ਼। 17 ਡੇਜ਼ ਪੂਰੇ ਕਰ ਰਹੇ ਆ ਤੁਸੀਂ? ਠੀਕ ਹੈ ਜੀ, ਠੀਕ ਹੈ ਸਰ, ਠੀਕ ਹੈ। ਇੱਕ ਡਾਕਟਰ ਸਾਹਿਬ ਇਸ ਵਾਰ ਖੁਸ਼ਵਿੰਦਰ ਮਾਨ ਉਹਨਾਂ ਦਾ ਆ ਰਿਹਾ ਹੈਗਾ ਕਿ ਬੋਡੀ ਟੈਂਪਰੇਚਰ 99 ਤੋਂ ਨੀਚੇ ਹੈ ਲਾਸਟ 3 ਦਿਨਾਂ ਤੋਂ, ਤੇ ਕੋਈ ਪ੍ਰੋਬਲਮ ਨਹੀਂ ਹੈਗੀ। ਦੁਬਾਰਾ ਟੈਸਟ ਬਾਰੇ ਪੁੱਛ ਰਹੇ ਹੈਗੇ, ਦੁਬਾਰਾ ਟੈਸਟ ਆਈ ਥਿੰਕ ਜਿਹੜਾ ਵੈਸੇ ਤਾਂ ਨਹੀਂ ਅਲਾਉਡ ਹੈਗਾ ਡਾਕਟਰ ਸਾਹਿਬ, ਬਾਕੀ ਹੋਰ ਵੀ ਦੱਸ ਦੇਣਗੇ ਡਾਕਟਰ ਜੀ ਪਲੀਜ਼। ਦੁਬਾਰਾ ਟੈਸਟ ਜਿਹੜਾ ਹੈ ਨਾ ਜੀ ਉਹ ਜ਼ਰੂਰਤ ਨਹੀਂ ਹੁੰਦੀ ਦੁਬਾਰਾ ਟੈਸਟ ਕਰਾਉਣ ਦੀ। ਖੁਸ਼ਵਿੰਦਰ ਮਾਨ ਜੀ, ਖੁਸ਼ਵਿੰਦਰ ਮਾਨ ਜੀ ਦੁਬਾਰਾ ਟੈਸਟ ਤੁਸੀਂ ਨਹੀਂ, ਤੁਹਾਡਾ ਤਾਂ ਇਹ ਵਾਲਾ ਟੈਸਟ ਹੀ 16 ਤਰੀਕ ਨੂੰ ਆਇਆ ਹੈਗਾ, ਭਾਵੇਂ ਤੁਹਾਨੂੰ ਸਿੰਪਟਮ ਹੈਗੇ ਆ ਚਾਹੇ ਦੀ ਨਹੀਂ ਹੈਗੇ, ਤੁਸੀਂ ਆਪਦਾ 17 ਦਿਨ ਦਾ ਕੁਆਰੰਟਾਈਨ ਜਿਹੜਾ ਹੈਗਾ ਉਵੇਂ ਦੀ ਉਵੇਂ ਪੂਰਾ ਕਰਨਾ ਹੈਗਾ। ਓਕੇ, ਐਕਚੁਅਲੀ ਸਰ ਮੈਂ 14 ਤਰੀਕ ਨੂੰ ਕਰਵਾਇਆ ਸੀਗਾ ਤੇ 16 ਨੂੰ ਮੇਰਾ ਸੀਗਾ ਪੋਜ਼ਿਟਿਵ ਹੈ, ਪਹਿਲਾ 3-4 ਦਿਨ ਮੈਨੂੰ ਰਿਹਾ ਫਲੂ, ਉਹਦੇ ਬਾਅਦ ਆਮ ਟੋਟਲੀ ਫਾਈਨ ਰਾਈਟ ਨਾਓ।
ਹੁਣ ਤਾਂ ਇੱਕਦਮ ਹੀ ਖਤਮ ਹੋ ਚੁੱਕਿਆ ਬਸ ਮੈਨੂੰ 17 ਡੇਸ ਹੋਮ ਆਈਸੋਲੇਸ਼ਨ ਤੇ ਪੂਰੇ ਕਰਨੇ ਆ ਜੇ ਡੂਰਿੰਗ ਦਿਸ ਪੀਰੀਅਡ ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਸਾਡੇ ਨਾਲ ਸਾਨੂੰ ਕੰਟੈਕਟ ਕਰ ਸਕਦੇ ਹੋ ਠੀਕ ਹੈ ਤੇ 17 ਡੇਸ ਇਸੇ ਲਈ ਹੁੰਦੇ ਆ ਤਾਂ ਕਿ ਤੁਹਾਡਾ ਜਿਹੜਾ ਇਨਫੈਕਟਿਵ ਪੀਰੀਅਡ ਹੈ ਉਹ ਪੂਰਾ ਹੋ ਜਾਏ ਤੁਸੀਂ ਹੋਰ ਲੋਕਾਂ ਨੂੰ ਸਪਰੈਡ ਨਾ ਕਰ ਸਕੋ ਮੈਂ ਦੁਬਾਰਾ ਵੀ ਜਿਵੇਂ ਰੁਕ ਸਾਹਿਬ ਨੇ ਦੱਸਿਆ ਮੈਂ ਹੋਰ ਕਲੀਅਰ ਥੋੜ੍ਹਾ ਜਿਹਾ ਡਿਟੇਲ 'ਚ ਵੀ ਸਾਰਿਆਂ ਦੀ ਕਿਉਂਕਿ ਕੁਐਰੀਜ਼ ਵਾਰ ਵਾਰ ਇਹੀ ਆਉਂਦੀਆਂ ਰਹਿੰਦੀਆਂ ਜਿਹੜੇ ਗਰੁੱਪਸ ਬਣੇ ਹੋਏ ਉਹਦੇ 'ਚ ਵੀ ਇਹੀ ਕੁਐਰੀਜ਼ ਆਉਂਦੀਆਂ ਕਿ ਅਸੀਂ ਟੈਸਟ ਦੁਬਾਰਾ ਕਦੋਂ ਕਰਵਾਉਣਾ ਦੇਖੋ ਇੱਕੋ ਵਾਰੀ ਜਦੋਂ ਤੁਹਾਡਾ ਟੈਸਟ ਹੋ ਗਿਆ ਚਾਹੇ ਦੀ ਤੁਹਾਡੇ ਦੋ ਟੈਸਟ ਹੋਏ ਚਾਹੇ ਦੀ 3 ਟੈਸਟ ਹੋਏ ਉਹਨਾਂ ਵਿੱਚੋਂ ਜੇ ਇੱਕ ਵੀ ਪੋਜ਼ਿਟਿਵ ਆ ਗਿਆ ਤਾਂ ਪੋਜ਼ਿਟਿਵ ਵਾਲਾ ਟੈਸਟ ਹੀ ਸਹੀ ਮੰਨਿਆ ਜਾਣਾ ਹੈਗਾ ਕਿਉਂਕਿ ਗਲਤੀ ਨਾਲ ਨੈਗੇਟਿਵ ਆਉਣ ਦੇ ਚਾਂਸਿਸ ਹੁੰਦੇ ਆ ਟੈਸਟ ਦੇ ਬਟ ਗਲਤੀ ਨਾਲ ਪੋਜ਼ਿਟਿਵ ਆਉਣ ਦੇ ਬਹੁਤ ਰੇਅਰ ਚਾਂਸਿਸ ਹੁੰਦੇ ਆ ਇਸ ਕਰਕੇ ਜੇ ਤੁਹਾਡਾ ਦੋ ਟੈਸਟਾਂ ਦੇ ਵਿੱਚੋਂ ਵੀ ਇੱਕ ਪੋਜ਼ਿਟਿਵ ਹੈ ਤਾਂ ਉਹ ਪੋਜ਼ਿਟਿਵ ਹੀ ਮੰਨਿਆ ਜਾਣਾ ਸੈਕਿੰਡਲੀ ਜਦੋਂ ਇੱਕ ਟੈਸਟ ਪੋਜ਼ਿਟਿਵ ਆ ਗਿਆ ਉਸ ਟੈਸਟ ਦੀ ਡੇਟ ਤੋਂ ਲੈ ਕੇ 17 ਦਿਨਾਂ ਤੱਕ ਤੁਸੀਂ ਆਈਸੋਲੇਸ਼ਨ ਦੇ ਵਿੱਚ ਹੀ ਰਹਿਣਾ ਤਾਂ ਕਿ ਤੁਹਾਡੀ ਇੱਕ ਤਾਂ ਭਾਵੇਂ ਤੁਹਾਨੂੰ ਸਿੰਪਟਮ ਨਹੀਂ ਵੀ ਆ ਰਹੇ ਜੇ ਨਹੀਂ ਆ ਰਹੇ ਤਾਂ ਇਹਦਾ ਮਤਲਬ ਤੁਹਾਡੀ ਬੋਡੀ ਇਮਿਊਨਿਟੀ ਚੰਗੀ ਹੈ ਉਹ ਉਸ ਬਿਮਾਰੀ ਨਾਲ ਲੜ ਰਹੀ ਹੈ ਇਸ ਨੂੰ ਇਹ ਨਹੀਂ ਮੰਨਣਾ ਵੀ ਤੁਹਾਨੂੰ ਉਹ ਬਿਮਾਰੀ ਨਹੀਂ ਹੈ ਤੁਸੀਂ ਆਪਦੇ 17 ਦਿਨ ਜਿਹੜੇ ਹੈਗੇ ਆ ਉਹ ਪੂਰੇ ਦੇ ਪੂਰੇ ਕਰਨੇ ਹੈਗੇ ਆ ਮੋਸਟਲੀ 10 ਦਿਨਾਂ ਦੇ ਵਿੱਚ ਲੋਕ ਠੀਕ ਹੋ ਜਾਂਦੇ ਆ ਫਿਰ ਵੀ 7 ਦਿਨ ਅਗਲੇ ਦੁਬਾਰਾ ਉਹਨਾਂ ਨੂੰ ਚਾਹੀਦੇ ਹੁੰਦੇ ਆ ਤਾਂ ਕਿ ਉਹਨਾਂ ਦੀ ਇਮਿਊਨਿਟੀ ਜਿਹੜੀ ਆ ਵਾਪਿਸ ਆ ਜਾਏ ਇਸ ਦੇ 3 ਮੇਨ ਰੀਜ਼ਨ ਹੈ ਜਿਹੜੇ ਤੁਸੀਂ 17 ਦਿਨ ਪੂਰੇ ਕਰਨ ਦੇ ਇੱਕ ਤਾਂ ਤੁਹਾਡੀ ਬੋਡੀ ਨੂੰ ਆਲਰੇਡੀ ਇਨਫੈਕਸ਼ਨ ਹੋਈ ਵੀ ਹੈ ਇੱਕ ਇਨਫੈਕਸ਼ਨ ਨਾਲ ਤੁਹਾਡੀ ਬੋਡੀ ਲੜ ਰਹੀ ਹੈ ਜੇ ਹੁਣ ਤੁਸੀਂ ਆਪਣੀ ਆਈਸੋਲੇਸ਼ਨ ਨਹੀਂ ਕਰੋਗੇ ਤਾਂ ਤੁਹਾਨੂੰ ਇੱਕ ਹੋਰ ਜੇ ਬਿਮਾਰੀ ਹੋਗੀ ਕੋਈ ਬੈਕਟੀਰੀਅਲ ਇਨਫੈਕਸ਼ਨ ਹੋਗੀ ਫੰਗਲ ਇਨਫੈਕਸ਼ਨ ਹੋਗੀ ਕੋਈ ਹੋਰ ਵਾਇਰਲ ਇਨਫੈਕਸ਼ਨ ਹੋਗੀ ਤਾਂ ਦੋ ਫਿਰ ਤੁਹਾਡੀ ਹਾਲਤ ਬਹੁਤ ਮਾੜੀ ਹੋ ਸਕਦੀ ਹੈ ਸੈਕਿੰਡਲੀ ਜਿਹੜਾ ਹੈਗਾ ਕਿ ਤੁਸੀਂ ਹੋਰਾਂ ਨੂੰ ਫੈਲਾਓਗੇ ਬਿਮਾਰੀ ਕਿਉਂਕਿ ਜੇ ਤੁਹਾਨੂੰ ਸਿੰਪਟਮ ਨਹੀਂ ਵੀ ਆ ਰਹੇ ਤਾਂ ਵੀ 17 ਦਿਨਾਂ ਤੱਕ ਏਸਿੰਪਟੋਮੈਟਿਕ ਬੰਦਾ ਵੀ ਉਹਨੂੰ ਸਪਰੈਡ ਕਰਦਾ ਤਾਂ ਕਰਕੇ ਤੁਸੀਂ ਆਪਣੇ ਘਰਦਿਆਂ ਨੂੰ ਆਪਣੇ ਆਂਢੀਆਂ ਗੁਆਂਢੀਆਂ ਨੂੰ ਸੁਸਾਇਟੀ ਨੂੰ ਫੈਲਾ ਸਕਦੇ ਹੋ ਤੇ ਤੀਜਾ ਜਿਹੜਾ ਲੀਗਲ ਐਂਗਲ ਹੈ ਵੀ ਤੁਸੀਂ ਆਲਰੇਡੀ ਸਾਨੂੰ ਲਿਖਤੀ ਵੀ ਇਹ ਕਿਉਂਕਿ ਕੰਡੀਸ਼ਨਲ ਹੈ ਘਰ ਦੇ ਵਿੱਚ ਉਹੀ ਬੰਦਾ ਰਹਿ ਸਕਦਾ ਜਿਹੜੀਆਂ ਸਾਰੀਆਂ ਗਾਈਡਲਾਈਨ ਦੀ ਪਾਲਣਾ ਕਰਦਾ ਤੇ ਇਸ ਕਰਕੇ ਜੇ ਕੋਈ ਵੀ ਸਾਨੂੰ ਪਤਾ ਲੱਗਦਾ ਕਿ ਉਹ ਗਾਈਡਲਾਈਨ ਦੀ ਪਾਲਣਾ ਨਹੀਂ ਕਰ ਰਿਹਾ ਤਾਂ ਅਸੀਂ SSP ਸਾਹਿਬ ਦੇ ਥਰੂ ਉਹਨੂੰ ਅਰੈਸਟ ਕਰਵਾ ਕੇ ਗਵਰਨਮੈਂਟ ਫੈਸਿਲਿਟੀ ਦੇ ਵਿੱਚ ਸ਼ਿਫਟ ਕਰਵਾਉਣੇ ਹੈਗੇ ਆ ਤੇ ਪਲੱਸ ਉਹਦੇ ਤੇ FIR ਵੀ ਦਰਜ ਹੁੰਦੀ ਹੈ ਕਾਫੀਆਂ ਦੇ ਆਲਰੇਡੀ ਹੋ ਵੀ ਚੁੱਕੀ ਹੈ ਤੁਹਾਡੇ ਗਰੁੱਪ 'ਚ ਉਹ ਵੀ ਤੁਹਾਨੂੰ ਪਤਾ ਹੋਊਗਾ ਕਿ ਕਈ ਬੰਦਿਆਂ ਦੇ ਵਿੱਚ FIR ਦਰਜ ਵੀ ਹੋਈਆਂ ਹੋਣਗੀਆਂ ਇਸ ਕਰਕੇ ਸਾਰੇ ਐਂਗਲਸ ਨੂੰ ਮਿਲਾਉਂਦੇ ਹੋਏ ਤੁਹਾਡੇ ਆਪਣੀ ਫਾਇਦੇ ਲਈ ਤੇ ਸੋਸਾਇਟੀ ਦੇ ਫਾਇਦੇ ਲਈ 17 ਦਿਨ ਪੂਰੇ ਕਰਨੇ ਆ 17 ਦਿਨਾਂ ਤੋਂ ਬਾਅਦ ਟੈਸਟ ਕੋਈ ਲੋਡ ਨਹੀਂ ਹੈਗੀ ਕਿਉਂਕਿ ਉਸ ਤੋਂ ਬਾਅਦ ਵੀ ਕਈਆਂ ਦਾ ਟੈਸਟ ਪੋਜ਼ਿਟਿਵ ਵੀ ਆਉਂਦਾ ਰਹਿੰਦਾ ਹੈਗਾ ਪਰ 17 ਦਿਨਾਂ ਦੇ ਵਿੱਚ ਇਹ ਇਦਾਂ ਹੋ ਜਾਂਦਾ ਕਿ ਮੋਸਟਲੀ ਲੋਕ ਠੀਕ ਹੋ ਜਾਂਦੇ ਆ ਤੇ ਉਹ ਇਮਿਊਨਿਟੀ ਵੀ ਉਹਨਾਂ ਦੀ ਵਾਪਸ ਆ ਜਾਂਦੀ ਹੈਗੀ ਡਾਕਟਰ ਸਾਹਿਬ ਠੀਕ ਹੈ ਜੀ ਇਸ ਦੇ ਵਿੱਚ ਜੇ ਕੁਝ ਐਡ ਆਨ ਕਰਨਾ ਹੋਵੇ ਡਾਕਟਰ ਜੀ ਬਿਲਕੁਲ ਸਹੀ ਦੱਸਿਆ ਜਿਹੜਾ ਦੱਸਿਆ ਸਾਰਾ ਕੁਝ ਐਕਸਕਿਊਜ਼ ਮੀ ਸਰ ਹਾਂਜੀ ਹਾਂਜੀ ਫੀਵਰ ਹੁਆ ਥਾ ਜੀ ਅਠਾਰਾਂ ਕੋ ਮੇਰਾ ਟੈਸਟ ਹੁਆ ਠੀਕ ਹੈ ਜੀ कोई भी नहीं लेनी है और आपको कोई फीवर के अलावा कोई और तकलीफ महसूस होती है फीवर भी नहीं आ रहा आपको 98.4 कोई फीवर तो नहीं है ये आपको एट तक चला जाता सर 98.8 कोई बात नहीं और कोई तकलीफ नहीं और कोई तकलीफ नहीं अगर आपको कोई बॉडी एक्स वगैरह होते हैं फिर आप पैरासिटामोल ले सकते हो टैबलेट ठीक है अदरवाइज 100 फीवर तक कोई भी दवाई लेने की जरूरत नहीं है ठीक है अगर तो रिस्पेक्टिव ऑफ फीवर अगर आपको बॉडी एक्स वगैरह होते हैं ठीक है बदन दर्द वगैरह होते हैं चाहे फीवर 99 हो चाहे 101 हो फिर तो आप पैरासिटामोल ले सकते हो नहीं तो कोई दवाई लेने की जरूरत नहीं अच्छा जी तो अभी कुछ भी लेने की जरूरत नहीं है आपको नहीं जो हमने सप्लीमेंट्स एडवाइस किए थे आपको विटामिन सी हाँ वो ले रहा हूँ और जिंक जी वो ले लो आप बस ठीक है सर इस तो बाद ठीक है थैंक यू इस तो बाद नेक्स्ट क्वेरी जड़ी हैगी है अनिल कुमार जी ने हैंड रेज की तो अनिल कुमार जी तुसी अनम्यूट करके पूछ लो बाकी काइंडली म्यूट ही रखेंगे नहीं तो डिस्टरबेंस काफी आ जाती है पीछे अनिल कुमार जी हाँ जी गुड इवनिंग सर ਮਿਸਿਸ ਆਫ ਅਨਿਲ ਕੁਮਾਰ ਜੈਨ ਬੋਲ ਰਹੀ ਹਾਂ ਸਰ ਮੈਂ ਹਾਂਜੀ ਹਾਂਜੀ ਬਤਾਓ ਜੀ ਹਾਂਜੀ ਹਾਂਜੀ ਸਰ ਉਹਨਾਂ ਨੂੰ ਬ੍ਰੌਂਕੋ ਨਿਮੋਨੀਆ 23rd ਆਫ ਅਗਸਤ ਨੂੰ ਡਾਇਗਨੋਸ ਹੋਇਆ ਸੀ ਸੀਟੀ ਸਕੈਨ ਦੇ ਵਿੱਚ ਹਾਂਜੀ ਉਸ ਤੋਂ ਬਾਅਦ 15 ਡੇਜ਼ ਸਟੀਰੋਇਡ ਦਾ ਕੋਰਸ ਚੱਲਿਆ ਉਹਨਾਂ ਦਾ ਪ੍ਰਾਈਵੇਟ ਮਤਲਬ
ਹਨਾ ਹਸਪੀਟਲ ਚ ਟ੍ਰੀਟਮੈਂਟ ਲਿੱਤਾ ਐਡਮਿਟ ਹੋਏ ਸੀ ਹਾਂਜੀ ਸਰ ਐਡਮਿਟ ਹੋਏ ਸੀ ਹਸਪੀਟਲ ਚ ਸਰ ਐਡਮਿਟ ਹੋਣ ਦੀ ਜ਼ਰੂਰਤ ਨਹੀਂ ਪਏਗੀ ਐਕਚੁਅਲੀ ਚ 13th ਤੋਂ ਫੀਵਰ ਹੋ ਰਿਹਾ ਸੀਗਾ ਫਿਰ ਡਾਕਟਰ ਕੋਲ ਗਏ ਉਹਨਾਂ ਨੇ ਸਿਟੀ ਸਕੈਨ ਕੀਤਾ ਤੇ ਨਾਲੇ ਕੋਵਿਡ ਟੈਸਟ ਕਰਵਾਇਆ ਪੋਜ਼ਿਟਿਵ ਆਇਆ ਬਟ ਉਹਨਾਂ ਨੂੰ ਡਾਕਟਰ ਸਾਹਿਬ ਨੂੰ ਲੱਗਦਾ ਸੀ ਕਿ ਇਹਨਾਂ ਨੂੰ ਜ਼ਰੂਰਤ ਪਊਗੀ ਜੇਕਰ ਆਕਸੀਜਨ ਲੈਵਲ ਘੱਟ ਜਾਂਦਾ ਹੈ ਬਟ ਉਹ ਘਟਿਆ ਨਹੀਂ ਸਰ 91-92 ਤੋਂ ਠੀਕ ਹੈ ਜੀ ਸਰ ਉਹਨਾਂ ਦੀ ਫਰਸਟ ਡੋਜ਼ ਜਦੋਂ ਹੀ ਉਹਨਾਂ ਨੇ ਨਮੂਨੀਆ ਦਾ ਮਤਲਬ ਸ਼ੁਰੂ ਕੀਤਾ ਇਲਾਜ ਤੇ ਉਦੋਂ ਹੀ ਇਹਨਾਂ ਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਰਿਕਵਰੀ ਹੋਣੀ ਸ਼ੁਰੂ ਹੋ ਗਈ ਤੇ 15 ਡੇਸ ਬਾਅਦ ਉਹਨਾਂ ਨੇ ਦੁਬਾਰਾ ਐਕਸ-ਰੇ ਕਰਵਾਇਆ ਸੀਗਾ ਤੇ ਉਹਦੇ ਵਿੱਚ ਕਾਫੀ ਜ਼ਿਆਦਾ ਇੰਪਰੂਵਮੈਂਟ ਆਈ ਤੇ ਸਰ ਉਹਨਾਂ ਨੇ ਮਤਲਬ ਉਸ ਤੋਂ ਬਾਅਦ ਸਾਰੀ ਮੈਡੀਸਨ ਬੰਦ ਕਰਕੇ ਸਟੀਰੋਇਡ ਬੰਦ ਕਰਕੇ ਮੋਂਟੀਲੈਕ 200 SR ਜੋ ਵੀ ਹੁੰਦੀ ਹੈ ਬਹੁਤ ਇੱਕ ਵਿਟਾਮਿਨ ਸੀ ਦਿੱਤੀ 10 ਦਿਨ ਹੁਣ ਕੰਡੀਸ਼ਨ ਕਿਵੇਂ ਉਹਨਾਂ ਦੀ ਇਹ ਦੱਸੋ ਸਰ ਹੁਣ ਉਹ ਠੀਕ ਹੈ ਮੈਡੀਸਨ ਅੱਜ ਬੰਦ ਹੋ ਗਈ ਉਹਨਾਂ ਦੀ ਸਾਰੀ ਤੇ ਤੁਹਾਨੂੰ ਇਹ ਪੁੱਛਣਾ ਸੀ ਹੁਣ ਨੈਕਸਟ ਜਿਵੇਂ ਕੋ CRP ਟੈਸਟ ਵਗੈਰਾ ਸਾਰੇ ਕਿਹੜਾ ਹੁੰਦਾ ਹੈ ਉਹਦੇ ਵਾਸਤੇ ਜਾਂ ਕੋਈ ਐਕਸ-ਰੇ ਵਗੈਰਾ ਸਰ ਨੀਡਡ ਹੈ ਕੁਝ ਹੁਣ ਫਰਦਰ ਇਹ ਦੇਖੋ ਜੀ ਜਿਹੜਾ CRP ਵਗੈਰਾ ਪਹਿਲਾਂ ਕਿੰਨਾ ਸੀਗਾ ਵਿੱਚ ਦੀ ਕਰਾਇਆ ਹੈ ਉਹ ਸਾਰਾ ਕੁਝ ਦੇਖਣਾ ਪਹਿਲਾਂ ਕਿਸੇ ਨੇ ਕਿਹਾ ਹੀ ਨਹੀਂ ਐਡਵਾਈਸ ਹੀ ਨਹੀਂ ਕੀਤਾਗਾ ਕਰਵਾਉਣ ਵਾਸਤੇ ਕਿਹਾ ਵੀ ਨਹੀਂਗਾ ਇਹ ਤਾਂ ਜਿਵੇਂ ਆਪਾਂ ਸਰ ਨਹੀਂ ਪਤਾ ਨਹੀਂ ਸਰ ਸਿਰਫ ਚੈਸਟ ਦਾ ਸਿਟੀ ਸਕੈਨ ਤੇ ਐਕਸ-ਰੇ ਕਰਵਾਇਆ ਸੀ ਇੱਕ ਸਿੰਪਲ CBC ਕਰਵਾਇਆ ਸੀ ਉਹ ਨਾਰਮਲ ਸੀ ਸਰ ਸਾਰਾ सिर्फ दसन पता लगता है ਲੱਗਦਾ ਫਿਰ ਕਰਵਾ ਕੇ ਲੈ ਕੇ ਆਈਏ ਤਾਂ ਤੁਸੀਂ ਦੱਸ ਦਿਓ ਵੀ ਕਿ ਸਕੈਨ ਵਗੈਰਾ ਦੀ ਰਿਪੋਰਟ ਦੀ ਗੱਲ ਕਰ ਰਹੇ ਆ ਠੀਕ ਹੈ ਹਾਂ ਜਿਹੜਾ ਫਸਟ ਤੇ ਹੋਇਆ ਸੀ ਸਰ ਉਹਨਾਂ ਦਾ ਆਈਸੋਲੇਸ਼ਨ ਪੀਰੀਅਡ ਤਾਂ ਪੂਰਾ ਹੋ ਗਿਆ ਨਾ ਹਾਂਜੀ ਹਾਂਜੀ ਉਹ ਤਾਂ ਕੰਪਲੀਟ ਹੈ ਸਰ ਹੁਣ ਠੀਕ ਹੈ ਹੋਰ ਕੋਈ ਪ੍ਰੋਬਲਮ ਨਹੀਂ ਥੋੜਾ ਬਹੁਤ ਜਿਵੇਂ ਸਾਹ ਦੀ ਪ੍ਰੋਬਲਮ ਖਾਲੀ ਉਹ ਵੀ ਬਹੁਤ ਰੇਅਰ ਜੀ ਕਦੇ ਲੱਗਦਾ ਵੀ ਥਕਾਵਟ ਜਲਦੀ ਹੋ ਜਾਂਦੀ ਹੈ ਅਦਰਵਾਈਜ਼ ਓਕੇ ਹੈ ਸਰ ਕੰਮ ਵੀ ਕਰਦੇ ਆ ਹੁਣ ਉਹ ਜਿਹੜਾ ਜਿਵੇਂ ਕਿ ਮੈਂ ਤੁਹਾਨੂੰ ਦੱਸ ਰਿਹਾ ਹਾਂ ਇੱਕ ਵਾਰ ਤੁਹਾਨੂੰ ਮਿਲਣਾ ਪਊਗਾ ਠੀਕ ਹੈ ਓਕੇ ਸਰ ਚਲੋ ਇੱਕ ਸਿੰਪਲ ਤੁਸੀਂ ਡਾਈਟ ਬਾਰੇ ਦੱਸ ਸਕਦੇ ਹੋ ਹੁਣ ਮੀਨਜ਼ ਉਹਨਾਂ ਨੂੰ ਕਿਸ ਤਰ੍ਹਾਂ ਮੀਨਜ਼ ਹੁਣ ਤੱਕ ਤਾਂ ਸਿਰਫ ਗਰਮ ਜਾਂ ਜੋ ਵੀ ਲਿਕੁਇਡ ਜ਼ਿਆਦਾ ਲੈ ਰਹੇ ਸੀ ਡਾਈਟ ਨਾਰਮਲ ਹਜੇ ਘਰ ਦੀ ਡਾਈਟ ਹੀ ਲੈਣੀ ਹੈ ਸਾਦੀ ਡਾਈਟ ਨਾ ਕੋਈ ਜ਼ਿਆਦਾ ਸਪਾਈਸੀ ਕੁਝ ਲੈਣਾ ਹੈ ਨਾ ਕੋਈ ਬਹੁਤ ਠੰਡੀਆਂ ਚੀਜ਼ਾਂ ਲੈਣੀਆਂ ਕੋਈ ਨਹੀਂ ਠੰਡਾ ਕੁਝ ਵੀ ਨਹੀਂ ਸਰ ਫਰੈਸ਼ ਫਰੂਟ ਜੂਸ ਦੇ ਸਕਦੇ ਹੋ ਉਹਨਾਂ ਨੂੰ ਫਰੈਸ਼ ਫਰੂਟ ਜੂਸ ਲੈ ਸਕਦੇ ਹੋ ਬਿਲਕੁਲ ਲੈ ਸਕਦੇ ਹੋ ਠੀਕ ਹੈ ਸਰ ਠੀਕ ਹੈ ਥੈਂਕ ਯੂ ਸਰ ਓਕੇ ਵੈਲਕਮ ਸਰ ਕਾਈਂਡਲੀ ਇੱਕ ਵਾਰ ਸਪਲੀਮੈਂਟ ਦੱਸੋ ਹਾਂਜੀ ਸਪਲੀਮੈਂਟਸ ਵਿਟਾਮਿਨ ਸੀ ਲੈਣਾ ਤੁਸੀਂ 500 mg ਵਾਲੀ ਸਵੇਰੇ ਸ਼ਾਮ ਗੋਲੀ ਬੀ ਕੰਪਲੈਕਸ ਲੈਣੀ ਹੈ ਸਿੰਪਲ ਬੀ ਕੰਪਲੈਕਸ ਸਿੰਪਲ ਬੀ ਕੰਪਲੈਕਸ ਠੀਕ ਹੈ ਜੀ ਟੈਬਲੇਟ ਜ਼ਿੰਕ ਦੀ ਲੈਣੀ ਹੈ 50 mg ਦੀ ਆਉਂਦੀ ਹੈ ਸਵੇਰੇ ਸ਼ਾਮ ਕਿੰਨੇ ਸਰ ਕਿਹੜੀ ਆਉਂਦੀ ਜ਼ਿੰਕ ਦੀ ਟੈਬਲੇਟ ਲੈਣੀ ਹੈ 50 mg ਇਹ ਅਸੀਂ ਵੈਸੇ ਸਾਰਾ ਕੁਝ ਤੁਹਾਨੂੰ ਤੁਸੀਂ ਇੱਥੇ DDRC ਚਾਹੇ ਸੀਗੇ ਹੋਮ ਆਈਸੋਲੇਸ਼ਨ ਵਾਸਤੇ ਐਨਰੋਲ ਹੈਲੋ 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 ਹਾਂਜੀ ਹਾਂਜੀ ਆ ਰਹੀ ਹੈ ਆਵਾਜ਼ ਸਰ ਹੁਣ ਆ ਰਹੀ ਹੈ ਜੀ ਹਾਂਜੀ ਸਰ ਬੀ ਕੰਪਲੈਕਸ ਦੀ ਟੈਬਲੇਟ ਲੈਣੀ ਹੈ ਜੀ ਇੱਕ ਵਿਟਾਮਿਨ ਸੀ ਦੀ ਟੈਬਲੇਟ ਲੈਣੀ ਹੈ ਸਵੇਰੇ ਸ਼ਾਮ ਠੀਕ ਹੈ ਸਰ ਸਰ ਮੈਂ ਉਹ ਚੈਟ ਦੇ ਵਿੱਚ ਲਿਖ ਕੇ ਪਾ ਦਿੱਤਾ ਹੈ ਵਿਟਾਮਿਨ ਸੀ ਮੈਂ ਤੁਹਾਨੂੰ ਦੱਸਿਆ 500 mg ਟਵਾਈਸ ਡੇਲੀ ਤੇ ਜ਼ਿੰਕ 50 mg ਟਵਾਈਸ ਡੇਲੀ ਤੇ ਠੀਕ ਹੈ ਸਰ ਥੈਂਕ ਯੂ ਕੰਪਲੈਕਸ ਵਾਂਸ ਡੇਲੀ ਹੈ ਨਾ ਡਾਕਟਰ ਬੀ ਕੰਪਲੈਕਸ ਵਾਂਸ ਡੇਲੀ ਹਾਂਜੀ ਕੱਟ ਕੇ ਆ ਰਹੀ ਹੈ ਜੇ ਤੁਸੀਂ ਚੈਟ ਦੇ ਵਿੱਚ ਪਾ ਦੋ ਤਾਂ ਜ਼ਿਆਦਾ ਵਧੀਆ ਸਰ ਮਾਈਸੈਲਫ ਮਨੀਸ਼ ਜੀ ਤੁਹਾਡੀ ਆਵਾਜ਼ ਕੱਟੀ ਜਾ ਰਹੀ ਹੈ ਮਨੀਸ਼ ਜੀ ਤੁਸੀਂ ਪੁੱਛ ਲਓ ਕੁਐਸਚਨ ਉਹਦੇ ਚੈਟ ਚ ਪਾ ਦਿਓ ਡਾਕਟਰ ਸਾਹਿਬ ਗੁੱਡ ਈਵਨਿੰਗ ਜੀ ਗੁੱਡ ਈਵਨਿੰਗ ਜੀ ਗੁੱਡ ਈਵਨਿੰਗ ਡਾਕਟਰ ਸਾਹਿਬ ਮੈਂ 15 ਤਾਰੀਖ ਨੂੰ ਮੈਨੂੰ ਟੈਂਪਰੇਚਰ ਹੋਇਆ ਸੀ ਸ਼ਾਮ ਨੂੰ ਠੀਕ ਹੈ ਜੀ ਤੇ ਸਰ ਆਪਾਂ ਜਿਹੜਾ ਪੀਰੀਅਡ 15 ਤੋਂ ਗਿਣਾਂਗੇ ਜਿੱਦਣ 17 ਨੂੰ ਆਪਾਂ ਟੈਸਟ ਕਰਾਇਆ ਸੀ ਜੀ ਇੱਕ ਤਾਂ ਇਹ ਜਿੱਦਣ ਤੁਸੀਂ ਟੈਸਟ ਕਰਾਇਆ ਆਪਾਂ ਉਸੇ ਤਰੀਕੇ ਤੋਂ ਗਿਣਾਂਗੇ ਪੀਰੀਅਡ ਥੋੜਾ ਠੀਕ ਹੈ ਸਰ ਤੇ ਦੂਜੀ ਗੱਲ ਸਰ ਹੁਣ ਮੈਂ ਵੈਸੇ ਮੈਨੂੰ ਕੋਈ ਤਕਲੀਫ ਹੈ ਨਹੀਂ ਟੈਂਪਰੇਚਰ ਮੈਨੂੰ ਜਿਵੇਂ ਡੇ ਟਾਈਮ ਚ ਹੁੰਦਾ ਹੈ 99.34 ਹਾਂਜੀ ਤੇ ਮੇਰੀ ਸੈਚੂਰੇਸ਼ਨ ਠੀਕ ਹੈ ਰਾਤ ਨੂੰ ਮੈਨੂੰ ਟੈਂਪਰੇਚਰ 98.657 ਕਰ ਹੁੰਦਾ ਜੀ ਠੀਕ ਹੈ ਜੀ ਤੇ ਮੈਨੂੰ ਹੋਰ ਕੋਈ ਤਕਲੀਫ ਨਹੀਂ ਹੈ ਜੀ ਨਾ ਖੰਗ ਨਾ ਕੋਈ ਬਾਡੀ ਏਕ ਨਾ ਕੋਈ ਕਮਜ਼ੋਰੀ
ਤਾਂ ਮਤਲਬ ਮੈਂ ਆਪਣੀ ਪੋਜੀਸ਼ਨ ਜਾਨਣਾ ਚਾਹਨਾ ਕਿ ਮੇਰੀ ਪੋਜੀਸ਼ਨ ਕਿੱਥੇ ਸਟੈਂਡ ਕਰਦੀ ਹੈ ਸਰ। ਤੁਸੀਂ ਬਿਲਕੁਲ ਜਿਹੜੇ ਪੋਜੀਸ਼ਨ ਬਿਲਕੁਲ ਠੀਕ ਹੀ ਲੱਗ ਰਹੀ ਹੈ, ਲੱਗਦਾ ਨਹੀਂ ਹੈ ਵੀ ਕੋਈ ਕੰਪਲਿਕੇਸ਼ਨ ਹੋਊਗੀ। 99% ਕੋਈ ਤਕਲੀਫ ਆਣੀ ਨਹੀਂ ਚਾਹੀਦੀ। ਠੀਕ ਹੈ ਜੀ। 99% ਪਾਪੂਲੇਸ਼ਨ ਨੂੰ ਕੋਈ ਤਕਲੀਫ ਨਹੀਂ ਆਉਂਦੀ ਜਦੋਂ ਇਸ ਸਟੇਜ ਤੇ ਪਹੁੰਚ ਜਾਂਦੇ ਆ। ਠੀਕ ਹੈ ਜੀ। ਤੇ ਤੁਸੀਂ ਠੀਕ ਹੋ ਜਾਓਗੇ। ਤੇ ਡਾਕਟਰ ਸਾਹਿਬ ਜਿਵੇਂ ਮੇਰਾ 15 ਤੋਂ ਲੈ ਕੇ ਜੇ 15 ਤੋਂ ਕਿਹਾ ਅੱਜ 8ਵਾਂ ਦਿਨ ਹੈ ਤੇ ਆਪਾਂ ਕਿੰਨੇ ਕ੍ਰੂਸ਼ਲ ਦਿਨ ਕਿੰਨੇ ਇਹਦੇ ਜੀ? ਇਹਦੇ ਕ੍ਰੂਸ਼ਲ ਦਿਨ ਵੈਸੇ ਤਾਂ ਹੈਗੇ 10 ਦਿਨ। ਠੀਕ ਹੈ ਜੀ। ਕੁਝ ਪਰਸੈਂਟੇਜ ਹੈਗੀ ਹੈ ਪੇਸ਼ੈਂਟ ਦੀ ਜਿਹੜੇ ਸਾਡੇ ਕੋਲੇ ਪਹਿਲਾਂ ਠੀਕ ਹੁੰਦੇ ਆ, 12ਵੇਂ 13ਵੇਂ ਦਿਨ ਜਾ ਕੇ ਖਰਾਬ ਹੋ ਜਾਂਦੇ ਆ, ਇਦਾਂ ਦੀ ਪੋਪੂਲੇਸ਼ਨ ਹੀ ਪਹੁੰਚ ਰਹੀ ਹੈ ਪਰ ਉਹ ਬਹੁਤ ਘੱਟ ਨੇ। ਅੱਛਾ ਜੀ। ਤੇ ਮੈਂ ਸਰ ਪੇਸ਼ੈਂਟ ਦੀ ਗੱਲ ਕਰੀਏ ਤਾਂ 10 ਦਿਨ ਹੀ ਕ੍ਰੂਸ਼ਲ ਹੈਗੇ ਆ, ਪਰ ਬਾਅਦ ਦੇ ਵਿੱਚ ਵੀ ਆਪਾਂ ਧਿਆਨ ਰੱਖਣਾ ਹੈਗਾ। ਨਹੀਂ ਸਰ ਮੈਨੂੰ ਭੁੱਖ ਠੀਕ ਲੱਗ ਰਹੀ ਹੈ, ਮੈਂ ਖਾ ਠੀਕ ਰਿਹਾ। ਬਸ ਠੀਕ ਹੈ, ਬਸ ਤੁਸੀਂ ਤੁਹਾਡੀ ਹਾਲਤ ਸੁਧਰ ਰਹੀ ਹੈ ਦਿਨੋ ਦਿਨ, ਠੀਕ ਹੋ। ਖਾ ਵੀ ਠੀਕ ਰਿਹਾ ਜੀ, ਜੂਸ ਲੈ ਰਿਹਾ। ਹਾਂਜੀ ਬਿਲਕੁਲ ਮਨੀਸ਼ ਜੀ, ਡਿਟੇਲ ਦੇ ਵਿੱਚ ਨਾ ਤੁਸੀਂ ਕਿਉਂ ਕਾਫੀ ਹੈ ਕੁਐਸਚਨ ਪੁੱਛਣ ਵਾਲੇ ਤੇ। ਹਾਂਜੀ ਜਿਹੜੇ ਬਿਲਕੁਲ ਠੀਕ ਵੀ ਫੀਲ ਕਰ ਰਹੇ ਉਹਨਾਂ ਨੇ ਵੀ 17 ਦਿਨ ਪੂਰੇ ਕਰਨੇ ਹੀ ਕਰਨੇ ਆ। ਕਾਫੀ ਜਿਹੜੀਆਂ ਪ੍ਰੋਬਲਮ ਕਈ ਵਾਰ 10 ਦਿਨ ਆਪਾਂ ਠੀਕ ਨਿਕਲ ਰਹੇ ਹੁੰਦੇ ਤੇ ਆਪਾਂ ਉਹਦੇ ਨਾਲ ਅਵੇਸਲੇ ਹੋ ਜਾਂਦੇ ਆ, ਜਾਂ ਬਿਲਕੁਲ ਆਪਾਂ ਆਪਦੇ ਘਰਦਿਆਂ ਨੂੰ ਮਿਲਣਾ ਸ਼ੁਰੂ ਕਰ ਦਿੰਦੇ ਆ ਕਿਸੇ ਹੋਰ ਨੂੰ, ਉਹ ਉਹਦੇ ਵਿੱਚ ਇਨਫੈਕਸ਼ਨ ਵੀ ਫੈਲਦੀ ਹੈ ਤੇ ਆਪਦੀ ਵੀ ਚਾਂਸਿਸ ਵੱਧ ਜਾਂਦੇ ਆ ਵੀ ਤੁਹਾਨੂੰ ਪ੍ਰੋਬਲਮ ਸਰ ਉਤਰਨਾ ਹੀ ਨਹੀਂ ਆਪਾਂ ਤਾਂ 17 ਦਿਨ ਉਤਰਨਾ ਹੀ ਨਹੀਂ ਥੱਲੇ। ਇੱਕ ਡਾਕਟਰ ਸਾਹਿਬ ਚੈਟ ਦੇ ਵਿੱਚ ਵੀ ਕਈ ਕੁਐਸਚਨ ਹੈਗੇ ਆ ਜੇ ਆਪਾਂ ਉਹ ਵੀ ਚੈੱਕ ਕਰ ਲਈ ਤਾਂ ਮੈਂ। ਹਾਂਜੀ ਜਿਵੇਂ ਉਹੀ ਸਵਾਲ ਇਹਨਾਂ ਨੇ ਪੁੱਛਿਆ ਹੈ, ਗਲੈਕਸੀ 9 ਪਲੱਸ ਵਾਲਿਆਂ ਨੇ ਪੁੱਛਿਆ ਹੈ ਕਿ ਆਫਟਰ 10 ਡੇਜ਼ ਆਰ ਵੀ ਨਾਟ ਏਬਲ ਟੂ ਟ੍ਰਾਂਸਮਿਟ ਕੋਰੋਨਾ ਵਾਇਰਸ। ਵੈਸੇ ਸਟੱਡੀਜ਼ ਕਹਿੰਦੀਆਂ ਕਿ 10 ਦਿਨਾਂ ਬਾਅਦ ਇਹਦੀ ਟ੍ਰਾਂਸਮਿਸ਼ਨ ਘੱਟ ਜਾਂਦੀ ਹੈ, ਪਰ 7 ਦਿਨ ਆਪਾਂ ਐਕਸਟਰਾ ਇਸ ਲਈ ਲਏ ਹੈ ਕਿ ਜਿਹੜੀ ਟ੍ਰਾਂਸਮਿਸ਼ਨ ਥੋੜ੍ਹੀ ਬਹੁਤ ਰਹਿ ਜਾਂਦੀ ਹੈ ਉਹ ਵੀ ਖਤਮ ਹੋ ਜਾਏ, ਇਸ ਕਰਕੇ 17 ਦਿਨ ਪੂਰੇ ਕਰਨੇ ਆ ਜੀ। ਠੀਕ ਹੈ ਜੀ। ਇੱਕ ਭਾਈ ਸਾਹਿਬ ਨੇ ਸਵਾਲ ਪੁੱਛਿਆ ਹੈ, ਆਈ ਫੈਲਟ ਇਰੀਟੇਸ਼ਨ ਫੂਡ ਵਾਈਲ ਟੇਕਿੰਗ ਵਿਟਾਮਿਨ ਸੀ। ਵਿਟਾਮਿਨ ਸੀ ਦੀ ਟੈਬਲੇਟ ਨੂੰ ਸਿੱਧਾ ਨਿਕਲਣਾ ਨਹੀਂ ਹੈ, ਉਹਨੂੰ ਮਤਲਬ ਚੂਸਣਾ ਹੈ। ਜੇ ਸਿੱਧਾ ਨਿਕਲ ਲੈਂਦੇ ਤਾਂ ਦਿੱਕਤ ਆਉਣੀ ਚਾਹੀਦੀ ਹੈ, ਅਦਰਵਾਈਜ਼ ਵਿਟਾਮਿਨ ਸੀ ਨਾਲ ਕੋਈ ਇਰੀਟੇਸ਼ਨ ਹੋਣੀ ਨਹੀਂ ਚਾਹੀਦੀ। ਠੀਕ ਹੈ ਜੀ। ਹਰਜੀਵ ਖੰਨਾ ਜੀ ਨੇ ਪੁੱਛਿਆ ਹੋਇਆ ਕਿ ਉਹਨੂੰ ਸਾਹ ਲੈਣ ਤਕਲੀਫ ਆ ਰਹੀ ਹੈ। ਉਹਨਾਂ ਨੂੰ ਸੈਚੂਰੇਸ਼ਨ ਚੈੱਕ ਕਰਨੀ ਚਾਹੀਦੀ ਹੈ ਵਿਨੇ ਜੀ, ਇਹਨਾਂ ਨੂੰ ਪਤਾ ਨਹੀਂ ਸੁਣ ਪਾ ਰਹੀ ਹੈ ਕਿ ਨਹੀਂ ਸੁਣ ਪਾ ਰਹੀ ਆਪਣੀ ਗੱਲ ਜੀ। ਕਿਹੜੇ ਪੇਸ਼ੈਂਟ ਦੀ ਗੱਲ ਕਰ ਰਹੇ ਹਾਂ ਜੀ ਆਪਾਂ ਇਹ ਦੁਬਾਰਾ? ਹਰਜੀਵ ਖੰਨਾ ਜੀ ਹੈਗੇ ਬਠਿੰਡਾ ਤੋਂ। ਅੱਛਾ ਜੀ ਹਰਜੀਵ ਖੰਨਾ ਜੀ। ਹਾਂਜੀ ਇਹਨਾਂ ਦੀ ਵੌਇਸ ਕਲੀਅਰ ਨਹੀਂ ਆ ਰਹੀ ਸੀ, ਉਹ ਇਹ ਆਪਣੇ ਨਾਲ ਜੁੜਦੇ ਰਹਿੰਦੇ ਹਰ ਇੱਕ ਮੀਟਿੰਗ ਦੇ ਵਿੱਚ। ਹਾਂਜੀ ਇਹਨਾਂ ਦਾ ਟਾਈਮ ਪੀਰੀਅਡ ਵੀ ਪੂਰਾ ਹੋ ਚੁੱਕਿਆ ਜੀ, ਪਹਿਲਾਂ ਇਹਨਾਂ ਨੇ ਪਿਛਲੀ ਵਾਰ ਦੱਸਿਆ ਸੀ ਆਪਾਂ ਨੂੰ ਤਾਂ 29 ਅਗਸਤ ਨੂੰ ਇਹਨਾਂ ਦਾ ਪੂਰਾ ਹੋ ਗਿਆ ਸੀਗਾ। 29 ਅਗਸਤ ਦੇ ਟੈਸਟ ਹੋਏ ਵੀ ਹੈ ਜੀ ਇਹ। ਹਾਂਜੀ ਹਾਂਜੀ ਇਹਨਾਂ ਦਾ ਆਈਸੋਲੇਸ਼ਨ ਪੀਰੀਅਡ ਵੀ ਪੂਰਾ ਹੋ ਗਿਆ, ਫਿਰ ਸਿਵਲ ਹਸਪੀਟਲ ਵੀ ਮਿਲ ਸਕਦੇ ਆ ਕਿ ਜੇ ਸਾਹ ਲੈਣ ਦੀ ਪ੍ਰੋਬਲਮ ਹੈਗੀ ਹੈ ਤਾਂ ਉਹਨੂੰ ਚੈੱਕ ਕਰ ਲਾਂਗੇ। ਹਾਂਜੀ ਹਰਜੀਵ ਕਹਿੰਦਾ ਜੀ ਤੁਸੀਂ ਹਸਪੀਟਲ ਇੱਕ ਵਾਰ ਵਿਜ਼ਿਟ ਕਰ ਲਓ। ਹੈਲੋ ਹੈਲੋ ਸਰ ਮੈਂ ਇੰਦਰ ਬੋਲ ਰਿਹਾ। ਸਰ ਮੈਂ ਇਹ ਪੁੱਛਣਾ ਚਾਹੁੰਦਾ ਸਰ, ਮੈਨੂੰ 15 ਤਰੀਕ ਨੂੰ ਮੈਂ ਟੈਸਟ ਕਰਾਇਆ ਸੀਗਾ ਤੇ ਮੈਂ ਪੋਜ਼ਿਟਿਵ ਨਿਕਲਿਆ ਸੀਗਾ। ਪਹਿਲੀ ਵਾਰ ਟੈਸਟ ਕੀਤਾ ਸੀ ਤਾਂ ਨੈਗੇਟਿਵ ਸੀ, ਦੂਸਰਾ ਕੀਤਾ ਤਾਂ ਮੈਂ ਪੋਜ਼ਿਟਿਵ ਸੀਗਾ। ਸਰ ਰਾਈਟ ਨਾਓ ਸਰ ਮੇਰੀ ਕੰਡੀਸ਼ਨ ਇਹ ਹੈ ਕਿ ਸਰ ਵੀ ਮੈਨੂੰ ਜਿਹੜਾ ਹੈ ਸਮੈਲ ਜਿਹੜੀ ਹੈ ਲੋਸ ਆਫ ਸੈਂਸ ਐਂਡ ਟੇਸਟ ਦੀ ਸੀਗੀ ਦਿੱਕਤ, ਫੀਵਰ ਮੈਨੂੰ ਨਹੀਂ ਸੀਗਾ। ਸਰ ਮੈਨੂੰ ਹੁਣ ਇਸ ਟਾਈਮ ਟੇਸਟ ਆ ਰਿਹਾ ਹੈ ਕਾਫੀ ਹੱਦ ਤੱਕ ਤੇ ਮੈਨੂੰ ਸਮੈਲ ਜਿਹੜੀ ਹੈ ਉਹ ਕਦੇ ਆ ਜਾਂਦੀ ਹੈ ਕਦੇ ਨਹੀਂ ਆਉਂਦੀ ਹੈ। ਸਰ ਇਹ ਕੰਡੀਸ਼ਨ ਸਰ ਕੀ ਕਹਿ ਰਹੀ ਹੈ ਹਜੇ ਰਾਈਟ ਨਾਓ? ਥੋੜੀ ਬਹੁਤ ਜਿਹੜੀ ਨਰਵਸ ਹੁੰਦੀ ਹੈ ਨਾ ਜਿਹੜੀ ਸਮੈਲ ਦੇ ਵਿੱਚ ਕੰਮ ਕਰ ਰਹੀ ਹੈ ਉਹਨਾਂ ਦੀ ਹਜੇ ਤੱਕ ਸੋਜਿਸ਼ ਹੈਗੀ ਹੈ ਜਿਹੜੀ ਵਾਇਰਸ ਕਰਕੇ ਹੋ ਜਾਂਦੀ ਹੈ। ਓਕੇ ਸਰ ਹੌਲੀ ਹੌਲੀ ਹੋ ਜੂਗੀ ਠੀਕ। ਕਈ ਵਾਰੀ ਵਾਇਰਸ ਬੋਡੀ ਜੋ ਖਤਮ ਹੋ ਜਾਂਦਾ ਬਟ ਉਹ ਸੋਜਿਸ਼ ਰਹਿ ਜਾਂਦੀ ਹੈ। ਹਾਂਜੀ ਸਰ ਮੈਂ ਇਸ ਤੋਂ ਇਲਾਵਾ ਥੋੜਾ ਜਿਹਾ ਆਪਣੇ ਆਪ ਹੀ ਠੀਕ ਹੋ ਜਾਊਗਾ। ਸਰ ਮੈਂ ਇਸ ਤੋਂ ਇਲਾਵਾ ਇਹ ਵੀ ਕਰ ਰਹੇ ਹਾਂ ਰਾਈਟ ਨਾਓ ਕਿ ਮਤਲਬ ਦਿਨ ਚ 2 ਵਾਰੀ ਸਰ ਸਟੀਮ ਲੈ ਰਹੇ ਹਾਂ ਗਰਮ ਪਾਣੀ ਦੀ, ਉਹ ਠੀਕ ਹੈ ਸਰ ਲੈਣੀ? ਹਾਂ ਠੀਕ ਹੈ ਜੀ ਲੈ ਸਕਦੇ ਹੋ, ਉਹਦਾ ਫਾਇਦਾ ਹੀ ਹੋਊਗਾ। ਤੇ ਇਸ ਤੋਂ ਇਲਾਵਾ ਸਰ ਮੈਂ ਵਿਟਾਮਿਨ ਸੀ ਦੀ ਟੈਬਲੇਟ ਲੈ ਰਿਹਾ ਹੈਗਾ ਤੇ ਸਰ ਇੱਕ ਮੈਂ ਜ਼ਿੰਕੋਵਿਟ ਟੈਬਲੇਟ ਨਾਲ ਲੈ ਰਿਹਾ ਸਰ, ਉਹ ਲੈਣੀ ਠੀਕ ਹੈ? ਬੈਨੀਫੀਸ਼ੀਅਲ ਹੈ? ਤੁਹਾਡੀ ਐਡਵਾਈਸ ਕੀਤੀ ਹੋਈ ਹੈ ਅਸੀਂ ਜ਼ਿੰਕ ਟੈਬਲੇਟ ਲੈਣੀ ਹੈ ਨਾਲ। ਤੇ ਜ਼ਿੰਕੋਵਿਟ ਸਰ ਮਲਟੀਵਿਟਾਮਿਨ
ਜ਼ਿੰਕੋਵਿਟ ਦੇ ਵਿੱਚ ਥੋੜਾ ਜਿਹਾ ਜ਼ਿੰਕ ਜ਼ਿਆਦਾ ਹੁੰਦਾ ਹੈ, ਇਸੇ ਕਰਕੇ ਜ਼ਿੰਕੋਵਿਟ ਨਾਲ ਮੈਂ ਉਹਦਾ ਲੈ ਸਕਦੇ ਹਾਂ, ਉਹ ਵੀ ਲੈ ਸਕਦੇ। ਠੀਕ ਹੈ ਸਰ। ਡਾਕਟਰ ਸਾਹਿਬ ਗੁੱਡ ਈਵਨਿੰਗ। ਗੁੱਡ ਈਵਨਿੰਗ ਜੀ। ਮੈਂ ਅਨੂ ਬਨਰਜੀ। ਡਾਕਟਰ ਸਾਹਿਬ ਪਿਛੇ ਮੈਂ ਕਿ 8 ਤਾਰੀਖ ਨੂੰ ਵੈਸੇ ਟੈਸਟ ਕਰਵਾਇਆ ਤਾਂ ਮੈਨੇ। ਇੱਕ ਮਿੰਟ ਜੀ, ਇੱਕ ਕਰਕੇ ਸਾਰੇ ਇੱਕ ਵਾਰ ਮਿਊਟ ਕਰ ਲਓ, ਮੈਂ ਸਾਰਿਆਂ ਨੂੰ ਮਿਊਟ ਕਰ ਰਿਹਾ ਇੱਕ ਵਾਰੀ। ਡਾਕਟਰ ਸਾਹਿਬ ਕਾਈਂਡਲੀ ਤੁਸੀਂ ਆਪਦੇ ਆਪ ਨੂੰ ਅਨਮਿਊਟ ਕਰ ਲਈ ਇੱਕ ਵਾਰ, ਮੈਨੂੰ ਸਾਰੇ ਪਿੱਛੋਂ ਡਿਸਟਰਬੈਂਸ ਕਾਫੀ ਆ ਗਈ ਸੀ। ਸਰ ਇੰਦਰਪ੍ਰੀਤ ਬੋਲ ਰਿਹਾ, ਮੇਰੀ ਇੱਕ ਲਾਸਟ ਕੁਐਰੀ ਸੀਗੀ ਸਰ। ਮੈਂ ਜਿਸ ਏਰੀਆ ਚ ਰਹਿ ਰਿਹਾ, ਮਤਲਬ ਮੈਂ ਪੂਰਾ ਆਈਸੋਲੇਟ ਕੀਤਾ ਆਪਣੇ ਆਪ ਨੂੰ ਪ੍ਰੋਪਰ, ਤੇ ਸਰ ਮੈਂ ਇਹ ਜਾਣਨਾ ਚਾਹੁੰਦਾ ਵੀ ਮੈਂ ਆਪਣੇ ਜਿਹੜੇ ਏਰੀਆ ਦੇ ਵਿੱਚ ਨੂੰ ਸੈਨੇਟਾਈਜ਼ ਕਿਸ ਵੇ ਨਾਲ ਕਰਨਾ ਚਾਹੀਦਾ ਹੈ, ਤੇ ਦਿਨ ਚ ਕਿੰਨੇ ਵਾਰੀ ਕਰਨਾ ਚਾਹੀਦਾ ਹੈ ਆਪਣੇ ਰੂਮ ਨੂੰ, ਆਪਣੇ ਏਰੀਆ ਨੂੰ, ਸਰ ਥੋੜਾ ਇਹਦੇ ਬਾਰੇ ਪਲੀਜ਼ ਦੱਸੋਗੇ? ਰੂਮ ਨੂੰ ਤੁਸੀਂ ਬਸ ਦਿਨ ਚ ਇੱਕ ਵਾਰੀ ਸੈਨੇਟਾਈਜ਼ ਕਰ ਸਕਦੇ ਹੋ, ਜਿਵੇਂ ਹਾਈਪੋਕਲੋਰਾਈਡ ਦਾ ਪੋਚਾ ਹੈਗਾ, ਦਿਨ ਚ ਇੱਕ ਵਾਰ ਮਰਵਾ ਸਕਦੇ ਹੋ, ਆਪ ਹੀ ਮਾਰਨਾ ਪਏਗਾ ਤੁਹਾਨੂੰ। ਹਾਂਜੀ ਹਾਂਜੀ। हाँ डॉक्टर साहब, मैं तो लास्ट कम से कम 15-16 दिन हो गया, मुझे कोई बुखार वगैरह तो है नहीं है। जी। तो बाकी थ्रोट इन्फेक्शन था और थोड़ा सा सांस के लिए प्रॉब्लम था, तो लास्ट मैं 10 दिन से मुझे इस टाइप का भी कोई प्रॉब्लम नहीं है, ना फीवर आया। वैसे मेरे रेगुलर में मॉनिटरिंग करते रहता हूँ अपने ऑक्सीमीटर से, तो 97-98 करीब मेरे ऑक्सीजन का रहते रहता है। अभी प्रॉब्लम क्या है आप ये बताइए। अभी प्रॉब्लम तो फिलहाल तो मुझे वैसे कुछ नहीं लगता है, बस थोड़ा बहुत क्या, जैसे मान लो कि ज्यादा चलते चलते हैं तो जैसे एक्सरसाइज अभी शुरू किया मैंने पीछे आप लोगों का ये देख के, तो बहुत ज्यादा करता हूँ तो थोड़ा सा पसीना आना शुरू हो जाता है, अदरवाइज मुझे ऐसे कोई प्रॉब्लम नहीं है। कोई बात नहीं। आप जो एक्सरसाइज कर रहे हैं ना, इन्फेक्शन कारण वही है, धीरे धीरे ठीक हो जाएगी। जैसे मेरे मेडिसिन तो अभी जैसे जो आप लोगों ने पहले प्रेस्क्राइब किए थे वो तो सारे खत्म हो चुका है मेरा, और जैसे जिंक का है जिंक मैं ले रहा हूँ, और मल्टीविटामिन अभी खत्म हो गया, और विटामिन सी तो मैं ले ही रहा हूँ, साथ में नारियल पानी जूस वगैरह फ्रूट वगैरह काफी लेता हूँ। इनफैक्ट मेरा अभी जैसे फिट वगैरह है, बहुत अच्छा है, ऐसे कोई मुझे प्रॉब्लम नहीं, ना स्मेल की है ना कभी फीवर है। आपको कोई वरी करने की बात नहीं है, आप टोटल इम्प्रूवमेंट आपकी तकरीबन हो ही चुकी है, थोड़ी बहुत वीकनेस है जो ठीक हो जाएगी। ओके ओके, हफ्ते हफ्ते तक ठीक हो जाएगी। ओके, मेरे इन्फेक्शन के लिए मतलब रिगार्डिंग तो कोई प्रॉब्लम ही नहीं, जैसे मुझे कभी कभार थोड़ा सा लगता है जैसे बलगम सी है, तो जैसे योगासन वगैरह करने में ना थोड़ा टाइम लग जाता है। आप स्टीम लेते रहिए और गार्गल्स करते रहिए। गार्गल का और स्टीम ले लीजिए। जी बिल्कुल जी। डॉक्टर साहब एवं कर लिए कि थोड़े जो चैट वाले सारे कर लेने एक बार सॉल्व, जेडे हैगे ਇੱਕ ਵਾਰੀ ਮੈਂ ਸਾਰਿਆਂ ਨੂੰ ਦੁਬਾਰਾ ਮਿਊਟ ਕਰਤਾ ਡਾਕਟਰ ਸਾਹਿਬ, ਤੁਸੀਂ ਇੱਕ ਵਾਰ ਚੈਟ ਵਾਲੀ ਆਪਾਂ ਕਰ ਲਈਏ ਸੋਲਵ ਕੁਐਰੀਜ਼। ਠੀਕ ਹੈ ਜੀ, ਠੀਕ ਹੈ। ਹੋਰ ਵੀ ਜੇ ਕਿਸੇ ਦੀ ਕੁਐਰੀ ਉਦੋਂ ਤੱਕ ਉਹ ਚੈਟ ਬੁੱਕਸ ਦੇ ਵਿੱਚ ਲਿਖ ਕੇ ਪਾ ਸਕਦੇ ਹੋ, ਇੱਕ ਵਾਰ ਅਸੀਂ ਚੈਟ ਬੁੱਕਸ ਵਾਲੀਆਂ ਸ਼ੁਰੂ ਦੇ ਵਿੱਚ ਲੈ ਰਹੇ ਹਾਂ। ਡਾਕਟਰ ਸਾਹਿਬ ਬੋਲ ਕੇ ਵੀ ਦੱਸ ਦਿਓ ਨਾਲ, ਆਈ ਥਿੰਕ ਬਾਕੀਆਂ ਨੂੰ। ਹਾਂਜੀ ਹਾਂਜੀ, ਜਿਵੇਂ ਬੀ ਕੰਪਲੈਕਸ ਦਾ ਸੀਗਾ ਕਿਸੇ ਦੀ ਕੁਐਰੀ ਸੀਗੀ ਕਿ ਬੀ ਕੰਪਲੈਕਸ ਮੈਂ ਮੈਂਸ਼ਨ ਕਰਦਾ ਜੀ, ਜਿਵੇਂ ਗਵਿਆ ਸਾਨੀ ਜੀ ਨੇ ਪੁੱਛਿਆ ਹੈ ਮੇਰੇ ਤੋਂ ਕਿ ਅਸੀਂ ਦੋਨੇ ਇਕੱਠੇ ਰਹਿ ਸਕਦੇ ਹਾਂ, ਅਸੀਂ ਦੋਨੇ ਇਨਫੈਕਟਡ ਹੈ। ਵੈਸੇ ਐਡਵਾਈਸ ਤਾਂ ਇਹੀ ਹੈ ਜੀ, ਥੋੜ੍ਹਾ ਜਿਹਾ ਡਿਸਟੈਂਸ ਬਣਾ ਕੇ ਰਹਿਣਾ ਚਾਹੀਦਾ ਹੈ, ਅਲੱਗ ਰੂਮ 'ਚ ਰਹਿ ਲਓ ਤਾਂ ਬਹੁਤ ਵਧੀਆ ਹੈ, ਪਰ ਮੈਨੂੰ ਪਤਾ ਹੈਗਾ ਫੈਮਿਲੀ ਛੋਟੀਆਂ ਹੁੰਦੀਆਂ, ਪ੍ਰੋਬਲਮ ਆਉਂਦੀਆਂ। ਜੇ ਤੁਸੀਂ ਕਰ ਸਕਦੇ ਹੋ ਅਲੱਗ ਅਲੱਗ ਰਹਿ ਸਕਦੇ ਹੋ ਤਾਂ ਬੈਟਰ ਹੈ, ਪਰ ਜੇ ਨਹੀਂ ਰਹਿ ਸਕਦੇ, ਜੇ ਕੋਈ ਕੇਅਰ ਟੇਕਰ ਤੁਹਾਡੇ ਤੋਂ ਨਹੀਂ ਅਰੇਂਜ ਹੁੰਦੇ, ਅਲੱਗ ਅਲੱਗ ਫੈਮਿਲੀ ਛੋਟੀ ਹੈ ਜਿਵੇਂ ਘਰੇ ਹੋਰ ਕੋਈ ਨਹੀਂ ਹੁੰਦਾ, ਫਿਰ ਕੋਈ ਗੱਲ ਨਹੀਂ, ਇਕੱਠੇ ਵੀ ਰਹਿ ਸਕਦੇ ਹੋ। ਜੇ ਅਲੱਗ ਅਲੱਗ ਰਹਿ ਲਓਗੇ ਤਾਂ ਇਟ ਇਜ਼ ਬੈਟਰ। ਅਜੇ ਜੀ ਨੇ ਪੁੱਛਿਆ ਹੋਇਆ ਕਿ ਮਲਟੀਵਿਟਾਮਿਨ ਵਿਟਾਮਿਨ ਸੀ ਜ਼ਿੰਕ ਦੀ ਟੈਬਲੇਟ ਕਿੰਨੇ ਵਾਰ ਲੈਣੀ ਹੈ। ਵਿਨੇ ਜੀ ਨੇ ਪਹਿਲੀ ਵਾਰ ਵੀ ਪਹਿਲਾਂ ਵੀ ਚੈਟਿੰਗ ਦੇ ਵਿੱਚ ਪਾਤਾ ਸੀਗਾ,
ਜੇ ਪੜ ਲਿਓ ਮਲਟੀ ਵਿਟਾਮਿਨ ਦਿਨ ਚ ਇੱਕ ਵਾਰ ਲੈਣੀ ਹੈ, ਵਿਟਾਮਿਨ ਸੀ ਦਿਨ ਚ ਦੋ ਵਾਰ, ਜ਼ਿੰਕ ਦੀ ਟੈਬਲੇਟ ਵੀ ਦੋ ਵਾਰ ਲੈਣੀ ਹੈ। ਠੀਕ ਹੈ ਜੀ। ਤੇ ਇਹਨਾਂ ਨੇ ਪੁੱਛਿਆ ਹੈ ਇੱਕ ਡੇ ਵਨ ਕਿਹੜੀ ਤਰੀਕ ਤੋਂ ਲੈਣਾ ਹੈ। ਇਹ ਡੇ ਵਨ ਆਪਾਂ ਉਸੇ ਤਰੀਕ ਤੋਂ ਲੈਣਾ ਜਿਸ ਦਿਨ ਟੈਸਟ, ਜਿਸ ਦਿਨ ਤੁਸੀਂ ਸੈਂਪਲਿੰਗ ਲਈ ਆਪਣਾ ਸਵੈਬ ਦਿੱਤਾ ਸੀਗਾ, ਜਿਸ ਦਿਨ ਤੁਹਾਡੀ ਸੈਂਪਲਿੰਗ ਹੋਈ ਹੈ। ਠੀਕ ਹੈ ਜੀ। ਸੈਂਪਲਿੰਗ ਤੋਂ ਆਪਾਂ 17 ਡੇਜ਼ ਪੂਰੇ ਕਰਨੇ ਹੁੰਦੇ ਆ। ਬਿਲਕੁਲ ਬੀ ਕੰਪਲੈਕਸ ਤੁਸੀਂ ਕਿਸੇ ਵੀ ਦਿਨ ਲੈ ਸਕਦੇ ਹੋ। ਫਰੂਟਸ ਤੇ ਫਰੂਟ ਜੂਸਿਸ ਵੀ ਲਏ ਜਾ ਸਕਦੇ ਆ, ਇਹ ਤਾਂ ਅੱਛੇ ਹੈ। ਵਿਟਾਮਿਨ ਸੀ ਜਿਵੇਂ ਤੁਹਾਨੂੰ ਠੀਕ ਲੱਗਦਾ ਉਸ ਤਰ੍ਹਾਂ ਲੈ ਸਕਦੇ ਹੋ। ਜੇ ਚਿਊ ਕਰਨੀ ਹੈ ਚਿਊ ਕਰ ਲਓ, ਸਵਾਲੋ ਕਰਨੀ ਹੈ ਸਵਾਲੋ ਕਰ ਲਓ। ਆਈ ਥਿੰਕ ਡਾਕਟਰ ਸਾਹਿਬ ਯੈਸ, ਵਿਟਾਮਿਨ ਸੀ ਦੀਆਂ ਦੋ ਤਰ੍ਹਾਂ ਦੀਆਂ ਟੈਬਲੇਟਸ ਅਵੇਲੇਬਲ, ਇੱਕ ਚਿਊਏਬਲ ਵੀ ਆਉਂਦੀ ਹੈ ਤੇ ਇੱਕ ਗਵਰਨਮੈਂਟ ਸਪਲਾਈ ਦੇ ਵਿੱਚ ਦੋ ਤਰ੍ਹਾਂ ਦੀ ਆਉਂਦੀ ਹੈ, ਦੋਨੋਂ ਤਰ੍ਹਾਂ ਦੀਆਂ ਅਵੇਲੇਬਲ। ਹਾਂ, ਉਸ ਤੇ ਲਿਖਿਆ ਹੁੰਦਾ ਵੈਸੇ ਚਿਊਏਬਲ ਟੈਬਲੇਟ ਜਿਹੜੀ ਵਿਟਾਮਿਨ ਸੀ ਦੀ ਹੁੰਦੀ ਹੈ। ਜੀ ਜੀ। ਜਿਹੜੀ ਸਵਾਲੋ ਕਰਨ ਵਾਲੀ ਹੈ ਉਸ ਤੇ ਨਹੀਂ ਲਿਖਿਆ ਹੁੰਦਾ ਚਿਊਏਬਲ ਟੈਬਲੇਟ। ਜੀ। ਚਹਿਕ ਜੀ ਨੇ ਪੁੱਛਿਆ ਹੋਇਆ ਕਿ ਫੋਰ ਹਾਊ ਮੈਨੀ ਡੇਜ਼ ਫੀਵਰ ਪਰਸਿਸਟਸ। ਇਹਦਾ ਜ਼ਿਆਦਾਤਰ ਫੀਵਰ 10 ਦਿਨਾਂ ਤੱਕ ਰਹਿੰਦਾ ਹੈ, ਪਰ ਕਈਆਂ ਨੂੰ ਜ਼ਿਆਦਾ ਲੰਬਾ ਟਾਈਮ ਵੀ ਆ ਜਾਂਦਾ, ਕਈ 3 ਦਿਨਾਂ 'ਚ ਹੀ ਠੀਕ ਹੋ ਜਾਂਦੇ ਆ। ਫਿਰ ਇਹ ਪ੍ਰੋਡਿਕਟ ਕਰਨਾ ਮੁਸ਼ਕਿਲ ਹੈ ਵੀ ਕਿੰਨੇ ਦਿਨ ਫੀਵਰ ਰਹੂਗਾ, ਪਰ ਮੋਸਟਲੀ ਅਸੀਂ ਦੇਖ ਰਹੇ ਹਾਂ ਪੇਸ਼ੈਂਟ ਨੂੰ ਫੀਵਰ 5 ਕੁ ਦਿਨ ਹੀ ਆਉਂਦਾ। ਪ੍ਰਦੀਪ ਕੁਮਾਰ ਜੀ, ਪ੍ਰਦੀਪ ਕੁਮਾਰ ਜੀ ਦਾ ਵੈਸੇ ਤਾਂ ਆਈਸੋਲੇਸ਼ਨ ਪੀਰੀਅਡ ਪੂਰਾ ਹੋ ਗਿਆ, ਪਰ ਤੁਹਾਨੂੰ ਸਿੰਪਟਮਸ ਆ ਰਹੇ ਆ। ਪ੍ਰਦੀਪ ਕੁਮਾਰ ਜੀ, ਮੈਂ ਤੁਹਾਨੂੰ ਸੁਜੈਸਟ ਕਰੂੰਗਾ ਤੁਸੀਂ ਇੱਕ ਵਾਰੀ ਮਿਲ ਲਓ। ਵਿਨੇ ਜੀ ਪਤਾ ਨੀ ਉਹ ਆਪਣੀ ਗੱਲ ਸੁਣ ਵੀ ਪਾ ਰਿਹਾ ਕਿ ਨਹੀਂ, ਜਿਵੇਂ ਸਾਰਿਆਂ ਨੂੰ ਲੱਗਦਾ ਜੇ ਤਾਂ। ਹਾਂਜੀ, ਮੈਂ ਇੱਕ ਵਾਰੀ ਇਹਨਾਂ ਨੂੰ ਆਪਸ਼ਨ ਦੇ ਦਿੰਦੇ, ਇੱਕ ਵਾਰ ਸਾਰੇ ਬੜਾ ਡਿਸਟਰਬੈਂਸ ਹੋ ਗਈ ਸੀਗੀ ਤਾਂ ਓਕੇ। ਹੁਣ ਆਪਾਂ ਐਵੇਂ ਕਰ ਸਕਦੇ ਹਾਂ, ਉਹ ਆਪਣੀ ਕੁਐਰੀਜ਼ ਦੁਬਾਰਾ ਪੁੱਛ ਸਕਦੇ ਜਿੰਨੇ ਜਿੰਨਾਂ ਦੇ ਆਪਾਂ ਆਨਸਰ ਦਿੱਤੇ, ਜੇ ਕੋਈ ਸਪਲੀਮੈਂਟਰੀ ਕੁਐਸਚਨ ਦੇ ਉਹਨਾਂ ਨੇ ਮੇਰੇ ਲਈ ਜਿਹੜੇ ਇਹ ਸਾਰੇ ਇੰਨੇ ਸਾਰੇ ਸਵਾਲ ਲਿਖ ਕੇ ਪੁੱਛ ਰਹੇ ਆ, ਇਕੱਲੇ ਇਕੱਲੇ ਤਾਂ ਟਾਈਪ ਕਰਕੇ ਆਨਸਰ ਦੇਣਾ ਮੁਸ਼ਕਿਲ। ਟਾਈਪ ਕਰਕੇ ਤਾਂ ਨਹੀਂ ਇਹ, ਆਪਾਂ ਬੋਲ ਕੇ ਹੀ ਦੁੱਖ ਸੁੱਖ ਕਰ ਸਕਦੇ ਹਾਂ। ਠੀਕ ਹੈ, ਫਿਰ ਆਪਾਂ ਨੂੰ ਐ ਸ਼ੋਰ ਨਹੀਂ ਹੋਣਾ ਵੀ ਉਹ ਸੁਣ ਵੀ ਰਹੇ ਕਿ ਨਹੀਂ। ਸਰ ਇੱਕ ਜ਼ਿੰਕ ਐਸੀਟੇਟ ਹੈ ਜੀ, ਠੀਕ ਹੈ ਜੀ। ਹਾਂ, ਹੈਲੋ ਡਾਕਟਰ ਸਾਹਿਬ। ਹਾਂਜੀ ਹਾਂਜੀ, ਜ਼ਿੰਕ ਐਸੀਟੇਟ ਹੈ, ਇਹ ਠੀਕ ਹੈ ਟੈਬਲੇਟ ਜੀ? ਹਾਂਜੀ ਹਾਂਜੀ, ਠੀਕ ਹੈ ਜੀ। ਸਰ ਇਹ 17 ਦਿਨ ਲਗਾਤਾਰ ਲੈਣੀ ਹੈ ਜੀ? ਹਾਂਜੀ ਹਾਂਜੀ। ਸਰ ਦਿਨ ਚ ਇੱਕ ਜੀ? ਇਹਦੇ ਵਿੱਚ ਲਿਖਿਆ ਹੋਊਗਾ ਕਿੰਨੇ ਐਮਜੀ ਦੀ ਇਹ? ਸਰ ਆਈ ਲੈਟ ਯੂ ਨੋ, ਸਰ ਲਿਖੀ ਕਿੱਥੇ ਲਿਖਿਆ ਹੁੰਦਾ ਹੈ? 50 ਜੀ ਟੋਟਲ ਲੈਣੀ ਹੈ ਦਿਨ ਦੇ ਵਿੱਚ। ਤੁਸੀਂ ਸਵੇਰੇ ਸ਼ਾਮ ਲੈ ਲਓ ਜੀ, ਸਵੇਰੇ ਸ਼ਾਮ। ਸੁਬਾ ਸ਼ਾਮ ਲੈ ਲਓ ਜੀ। ਹਾਂਜੀ ਹਾਂਜੀ। ਨਮਸਕਾਰ ਡਾਕਟਰ ਸਾਹਿਬ। ਨਮਸਕਾਰ ਡਾਕਟਰ ਸਾਹਿਬ, ਪ੍ਰਦੀਪ ਬੋਲ ਰਿਹਾ ਜੀ। ਡਾਕਟਰ ਸਾਹਿਬ, ਮੈਨੂੰ 1st ਤਰੀਕ ਨੂੰ ਫੀਵਰ ਹੋਇਆ ਸੀ, 5 ਤਰੀਕ ਨੂੰ ਟੈਸਟਡ ਪੋਜ਼ਿਟਿਵ ਹੋਇਆ ਸੀ। ਹੁਣ ਮੈਨੂੰ ਇਸ ਵੇਲੇ ਮਤਲਬ ਕਿ ਥੋੜੀ ਖੰਘ ਹੈ, ਉਹਦੇ ਵਾਸਤੇ ਜਿਥਰੋਮਾਈਸਿਨ 500 mg ਵਾਂਸ ਇਨ ਏ ਡੇ ਲੈ ਰਿਹਾ, 3 ਦਿਨ ਹੋ ਗਏ। ਔਰ ਮੈਨੂੰ ਇੱਕ ਤਾਂ ਹੋਲ ਆਫ ਦਾ ਡੇ ਟਾਇਰਡਨੈਸ ਫੀਲਿੰਗ ਰਹਿੰਦੀ ਹੈ, ਸ਼ਾਮ ਨੂੰ ਥੋੜੀ ਜਿਹੀ ਮੈਨੂੰ ਹੈਡੇਕ ਵੀ ਹੋਣ ਲੱਗ ਜਾਂਦੀ ਹੈ ਹਲਕੀ ਜੀ। ਪ੍ਰਦੀਪ ਜੀ, ਇਹ ਦੱਸੋ ਜਿਵੇਂ ਤੁਹਾਨੂੰ 5 ਤਰੀਕ 1 ਤਰੀਕ ਨੂੰ ਪਹਿਲਾਂ ਸਿੰਪਟਮ ਆਏ ਸੀਗੇ, ਫੀਵਰ ਆਇਆ ਸੀ 1 ਤਰੀਕ ਤੋਂ ਲੈ ਕੇ ਹੁਣ 22 ਤਰੀਕ ਤੱਕ ਵਿੱਚ ਦੀ ਠੀਕ ਹੋ ਗਏ ਸੀ ਤੁਸੀਂ? ਹਾਂਜੀ, ਮੈਂ ਠੀਕ ਹੋ ਗਿਆ ਸੀਗਾ ਸਰ। ਹੁਣ ਦੁਬਾਰਾ ਪ੍ਰੋਬਲਮ ਜਿਹੜੀ ਖਾਂਸੀ ਦੀ? ਨਹੀਂ, ਕਫ ਨਹੀਂ ਮੇਰੀ ਠੀਕ ਹੋਈ ਸੀਗੀ, ਖਾਂਸੀ ਵੀ ਨਹੀਂ, ਪ੍ਰੋਬਲਮ ਮੇਰੀ ਠੀਕ ਹੋਈ ਸੀਗੀ। ਕਫ ਸਾਰਾ ਦਿਨ ਲੱਗਦੀ ਹੈ? ਮੈਨੂੰ ਅੱਜ ਹੋਈ ਹੈਗੀ। ਅੱਛਾ, ਖਾਂਸੀ ਸਾਰਾ ਦਿਨ ਹੀ ਆਉਂਦੀ ਰਹਿੰਦੀ ਹੈ ਜਾਂ ਜ਼ਿਆਦਾ ਰਾਤ ਦੇ ਟਾਈਮ ਹੁੰਦੀ ਹੈ? ਸਰ ਰੁਕ ਰੁਕ ਕੇ ਲਾਈਟਲੀ ਜਾਂਦੀ ਹੈ, ਪਹਿਲਾਂ ਜ਼ਿਆਦਾ ਆਉਂਦੀ ਸੀ, ਜਦੋਂ ਤੋਂ ਜਿਥਰੋਮਾਈਸਿਨ ਸ਼ੁਰੂ ਕੀਤੀ ਹੈ ਉਦੋਂ ਘਟ ਗਈ ਹੈ। ਠੀਕ ਹੈ। ਰਾਤ ਨੂੰ ਵੀ ਆਉਂਦੀ ਹੈ ਜੀ, ਰਾਤ ਨੂੰ ਕਈ ਵਾਰ ਮਤਲਬ ਕਿ ਤਾਂ ਪੂਰੀ ਰਾਤ ਟਿਕਿਆ ਰਹਿਣਾ, ਕਈ ਵਾਰ ਰਾਤ ਨੂੰ ਛਿੜਨੀ ਸ਼ੁਰੂ ਹੋ ਜਾਂਦੀ ਹੈ, ਫਿਰ ਮੈਂ ਹਨੀ ਟਸ ਦੀ ਟੇਬਲੇਟ ਪਾ ਕੇ ਸੋਣਾ, ਫਿਰ ਮਤਲਬ ਕਿ ਫਿਰ ਮੈਨੂੰ ਨੀਂਦ ਆ ਜਾਂਦੀ ਹੈ। ਹਨੀ ਟਸ ਲੈ ਰਹੇ ਹੋ?
ਸਟੀਮ ਸਰ ਮੈਂ ਦੋ ਵਾਰੀ ਲੈ ਰਿਹਾ ਬੀਟਾਡੀਨ ਗਾਰਗਲ ਨੂੰ ਮੈਂ ਦੋ ਵਾਰੀ ਗਰਾਰੇ ਕਰ ਰਿਹਾ ਸਵੇਰੇ ਸ਼ਾਮੀ ਜੀ ਬੀਟਾਡੀਨ ਗਾਰਗਲ ਨਾਲ ਇਸਟ੍ਰੋਮਾਈਸਿਨ ਨੂੰ ਦਿਨ ਕਿੰਨੇ ਹੋ ਗਏ ਹੁਣ ਤਿੰਨ ਦਿਨ ਹੋ ਗਏ ਸਰ ਅੱਜ ਥਰਡ ਡੇ ਸੀਗਾ ਜੀ ਕੋਈ ਖਾਸ ਗੱਲ ਲੱਗ ਨਹੀਂ ਰਹੀ ਹੈ ਕਾਫੀ ਤੁਸੀਂ ਕਹਿੰਦੇ ਹੋ ਮਾੜੀ ਥੋੜੀ ਥੋੜੀ ਆਉਂਦੀ ਰਹਿੰਦੀ ਹੈ ਹਾਂ ਥੋੜੀ ਥੋੜੀ ਆਉਂਦੀ ਹੈ ਜੀ ਹਾਂ ਇਸਟ੍ਰੋਮਾਈਸਿਨ ਜਿਹੜੀ ਹੈਗੀ ਹੈ ਤੁਸੀਂ 5 ਦਿਨ ਲੈ ਲਓ ਪੂਰੇ ਠੀਕ ਹੈ ਜੀ ਤੇ ਸਟੀਮ ਜਿਵੇਂ ਲੈਂਦੇ ਹੋ ਉਵੇਂ ਲੈਂਦੇ ਰਹੋ ਗਾਰਗਲਸ ਵੀ ਕਰੀ ਜਾਓ ਨਾਲ ਇੱਕ ਮੋਂਟਿਕੋ ਪਾਉਂਦੀ ਹੈ ਟੈਬਲੇਟ ਮੋਂਟੇ ਲੂਕਾਸ ਤੇ ਲਿਵੋਸਿਟ੍ਰੀਜ਼ਿਨ ਦਾ ਕੰਬੀਨੇਸ਼ਨ ਹੈ ਟੈਬਲੇਟ ਸਰ ਚੈਟ ਦੇ ਵਿੱਚ ਲਿਖ ਦੋ ਜੀ ਉਹ ਟੈਬਲੇਟ ਦਾ ਨਾਮ ਮੋਂਟਿਕੋ ਐਟ ਦੈਟ ਟਾਈਮ ਇਹ ਲੈਣੀ ਸ਼ੁਰੂ ਕਰ ਅਜੇ ਜੀ ਨੇ ਹੈਂਡ ਰੇਜ਼ ਕੀਤਾ ਹੋਇਆ ਉਹ ਅਨਮਿਊਟ ਕਰ ਲਓ ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ ਅਜੇ ਜੀ ਸਰ ਜੱਜਪਾਲ ਬੋਲਦੇ ਜੀ ਕੋਈ ਹੋਰ ਹਾਂਜੀ ਹੋ ਗਏ ਨੇ ਹੋਰ ਕੋਈ ਸਿੰਪਟਮ ਨਹੀਂ ਸੀ ਕੋਈ ਬੁਖਾਰ ਦਾ ਖੰਘ ਦਾ ਜ਼ੁਕਾਮ ਦਾ ਬਿਲਕੁਲ ਜੀ ਅੱਜ ਤੱਕ ਬਿਲਕੁਲ ਠੀਕ ਹੈ ਜੀ ਹਲਕੀ ਜੀ ਕਫ ਹੈ ਜੀ ਸੁੱਕੀ ਮਤਲਬ ਸ਼ਾਮ ਨੂੰ ਸ਼ੁਰੂ ਹੁੰਦੀ ਹੈ ਜੀ ਥੋੜਾ ਬਹੁਤਾ ਉਹਦੇ ਲਈ ਆਪਣਾ ਜਿਹੜੇ ਮੈਂ ਸਿਰਪ ਲੈ ਰਿਹਾ ਜੀ ਉਹ ਮੈਂ ਤੁਹਾਨੂੰ ਦੱਸ ਦਿੰਦਾ ਜੀ ਉਹ ਹੈਗਾ ਆਪਣਾ ਐਸਕੋਰਿਲ ਲੈ ਰਿਹਾ ਜੀ ਐਸਕੋਰਿਲ ਪਲੇਨ ਐਸਕੋਰਿਲ ਹਾਂ ਜੀ ਐਸਕੋਰਿਲ ਡੀ ਪਲੱਸ ਹੈ ਜੀ ਠੀਕ ਹੈ ਜੀ ਇਹ ਆਪਣੇ ਡਾਕਟਰ ਕੇਂਦਰ ਸਿੰਘ ਜੀ ਨਾਲ ਗੱਲ ਹੋਈ ਸੀ ਉਹਦੇ ਨਾਲ ਥੋੜਾ ਜਿਹਾ ਠੀਕ ਹੈ ਕੋਈ ਹੋਰ ਗਲੇ ਦੀ ਕੋਈ ਗੋਲੀ ਜਾਂ ਹੋਰ ਵੀ ਸ਼ੁਰੂ ਕਰਾਂ ਜਾਂ ਇਹੀ ਲੈਂਦਾ ਰਹਾਂ ਜੀ ਬਸ ਠੀਕ ਹੈ ਜੀ ਇਕੱਲਾ ਸਿਰਪ ਲੈ ਸਕਦੇ ਹੋ ਠੀਕ ਹੈ ਸਰ ਬਾਕੀ ਆਦੇ ਸਪਲੀਮੈਂਟਸ ਜਿਹੜੇ ਹੈਗੇ ਉਹ ਲਈ ਚੱਲੋ ਤੇ ਆਪਦੀ ਸੈਚੂਰੇਸ਼ਨ ਮੋਨੀਟਰ ਕਰੀ ਚੱਲੋ ਠੀਕ ਹੈ ਸਰ ਬਾਕੀ ਮੇਰੇ ਖਿਆਲ 'ਚ ਤੁਹਾਡਾ ਪੀਰੀਅਡ ਪੂਰਾ ਹੀ ਹੋਣ ਵਾਲਾ ਹੈ ਕੋਈ ਪ੍ਰੋਬਲਮ ਆਣੀ ਨਹੀਂ ਚਾਹੀਦੀ ਹਾਂਜੀ ਮੇਰਾ ਪੀਰੀਅਡ ਲਗਭਗ ਆਲਮੋਸਟ ਪੂਰਾ ਕਿਉਂਕਿ ਪ੍ਰੋਬਲਮ ਪਹਿਲਾਂ ਵੀ ਨਹੀਂ ਸੀ ਸਿਰਫ ਲਾਸ ਆਫ ਸਮੈਲ ਐਂਡ ਟੇਸਟ ਦਾ ਸੀਗਾ ਉਹ 4 ਦਿਨਾਂ 'ਚ ਹੀ ਕਵਰ ਕਰ ਲਿਆ ਸੀਗਾ ਜੀ ਮੈਂ ਬਟ ਹੁਣ ਹਲਕੀ ਜਿਹੀ ਖਾਂਸੀ ਹੈ ਜੀ ਬਸ ਥੋੜਾ ਜਿਹਾ ਗਲੇ 'ਚ ਕਈ ਵਾਰੀ ਕੀ ਲੱਗਦਾ ਮੈਂ ਕੀਵੀ ਔਰ ਮਸੰਮੀ ਲੈਂਦਾ ਰਿਹਾ ਮੈਨੂੰ ਲੱਗਦਾ ਸੀ ਸ਼ਾਇਦ ਖੱਟੇ ਕਰਕੇ ਮਾੜਾ ਜਿਹਾ ਹੋ ਗਿਆ ਸੀ ਬਟ ਉਹ ਵੀ ਥੋੜਾ ਬਹੁਤ ਕਵਰ ਹੋ ਗਿਆ ਇਹਦੇ ਵਿੱਚ ਕੀ ਹੈ ਜੀ ਟਾਈਮ ਲੱਗ ਜਾਂਦਾ ਖਾਂਸੀ ਨੂੰ ਜਾਣ ਤੇ ਬਾਕੀ ਸਿੰਪਟਮ ਤਾਂ ਠੀਕ ਹੋ ਜਾਂਦੇ ਜਿਨ੍ਹਾਂ ਨੂੰ ਖਾਂਸੀ ਹੋਵੇ ਨਾ ਖਾਂਸੀ ਠੀਕ ਹੋਣ ਤੇ ਮਹੀਨਾ ਲੱਗ ਜਾਂਦਾ ਗੱਲ ਨਹੀਂ ਵਰੀ ਕਰਨ ਵਾਲੀ ਗੱਲ ਨਹੀਂ ਹੈ ਜੇ ਥੋੜੀ ਥੋੜੀ ਖਾਂਸੀ ਹੈ ਉਹ ਮਹੀਨੇ 'ਚ ਠੀਕ ਹੋ ਜਾਂਦੀ ਖਾਂਸੀ ਹੋਈ ਪਈ ਹੈ ਜੀ ਗਲਾ ਖਰਾਬ ਹੈ ਤੇ ਛਾਤੀ ਭਾਰੀ ਹੈ ਜੀ ਉਹਦੀ ਮੈਡਮ ਦੀ ਜੀ ਮੈਡਮ ਵੀ ਪੋਜ਼ਿਟਿਵ ਨੇ ਹਾਂਜੀ ਅਸੀਂ ਫੈਮਿਲੀ 'ਚ 4 ਮੈਂਬਰ ਆ ਚਾਰੇ ਪੋਜ਼ਿਟਿਵ ਹੈ ਜੀ ਅੱਛਾ ਤੇ ਮੈਡਮ ਨੂੰ ਬੁਖਾਰ ਵਗੈਰਾ ਆ ਰਿਹਾ ਜੀ ਨਹੀਂ ਜੀ ਬੁਖਾਰ ਨਹੀਂ ਆ ਰਿਹਾ ਜੀ ਸੈਚੂਰੇਸ਼ਨ ਠੀਕ ਹੈ ਉਹਨਾਂ ਦੀ ਹਾਂਜੀ ਗੱਲ ਕਰ ਹਾਂਜੀ ਹਾਂਜੀ ਬਿਲਕੁਲ ਠੀਕ ਹੈ ਜੀ ਹਲਕੀ ਖਾਂਸੀ ਹੈ ਜੀ ਸਾਹ ਲੈਣ 'ਚ ਕੋਈ ਤਕਲੀਫ ਤਾਂ ਨਹੀਂ ਜੀ ਕੋਈ ਦਿੱਕਤ ਨਹੀਂ ਹੈਗੀ ਜੀ ਖਾਂਸੀ ਨਾਲ ਬਲਗਮ ਆਉਂਦੀ ਹੈ ਹਾਂਜੀ ਬਲਗਮ ਆ ਰਹੀ ਹੈ ਖਾਂਸੀ ਨਾਲ ਇਸੇ ਟਾਈਮ ਮਾੜੀ ਮੋਟੀ ਨਿਕਲਦੀ ਹੈ ਜੀ ਬਾਲੀ ਨਹੀਂ ਹੈਗੀ ਤੇ ਲੈ ਰਹੇ ਹੋ ਕੋਈ ਐਂਟੀਬਾਇਓਟਿਕ ਲੈ ਰਹੇ ਹੋ ਕੋਈ ਅਜ਼ੀਥਰੋਮਾਈਸਿਨ 500 mg ਤੇ ਨਾਲ ਮੰਟ ਏਅਰ ਐਸੀ ਦਿੱਤੀ ਹੈ ਇੱਕ ਰੋਜ਼ ਜੀ ਕਿੰਨਾ ਟਾਈਮ ਲਈ ਅਜ਼ੀਥਰੋਮਾਈਸਿਨ ਹਾਂਜੀ ਅਜ਼ੀਥਰੋਮਾਈਸਿਨ ਕਿੰਨਾ ਟਾਈਮ ਲੈ ਚੁੱਕੇ 3 ਦਿਨ ਹੋ ਗਏ ਜੀ ਉਸ ਨੂੰ ਅੱਜ ਚੌਥਾ ਦਿਨ ਲਵਾਂਗੇ ਜੀ ਰਾਤ ਨੂੰ ਬਸ 2 ਦਿਨ ਲੈ ਲਓ ਹੋਰ ਤੇ ਇੱਕ ਸਿਰਪ ਲੈ ਲਓ ਨਾਲ ਕੋਈ ਸਿਰਪ ਲੈ ਰਹੇ ਹੋ ਖਾਂਸੀ ਦਾ ਸਿਰਪ ਸਰ ਮੈਂ ਅਸੀਂ ਉਹ ਪਿਆ ਰਿਹਾ ਇਸ ਨੂੰ ਜੋਸ਼ੀਨਾ ਜੀ ਗਰਮ ਪਾਣੀ ਚ ਪਾ ਕੇ ਜੀ ਸਿਰਪ ਜਿਹੜਾ ਮੈਂ ਮੈਂਸ਼ਨ ਕੀਤਾ ਨਾ ਜੀ ਆਹ ਲੈ ਲਿਓ ਠੀਕ ਹੈ ਮੈਂ ਟਾਈਪ ਕਰ ਰਿਹਾ ਠੀਕ ਹੈ ਜੀ ਇਸ ਤੋਂ ਬਾਅਦ ਗਾਵਿਆ ਜੀ ਗਾਵਿਆ ਸਾਨੀ ਤੁਸੀਂ ਪੁੱਛ ਲਓ ਹਾਂਜੀ ਸਰ ਮੈਂ ਪੁੱਛਣਾ ਸੀਗਾ ਕਿ ਮੈਂ ਤੇ ਮੇਰੇ ਹਸਬੰਡ ਦੋਨੋਂ ਹੀ ਇਨਫੈਕਟਿਡ ਆ ਐਂਡ ਅਸੀਂ ਨਾ ਬੇਟੀ ਤੇ ਮਦਰ ਇਨ ਲਾਅ ਨੂੰ ਅਸੀਂ ਬਾਹਰ ਭੇਜਤਾ ਆਊਟ ਆਫ ਸਟੇਸ਼ਨ ਤੇ ਸਾਡਾ 15 ਨੂੰ ਹਸਬੰਡ ਦਾ ਆਇਆ ਸੀ ਮੇਰਾ 17 ਨੂੰ ਆਇਆ ਸੀ ਤੇ ਅਸੀਂ ਜਿਵੇਂ ਘਰ 'ਚ ਰਹਿ ਰਹੇ ਆ ਸਾਰਾ ਕੁਛ ਯੂਜ਼ ਵਗੈਰਾ ਕਰ ਰਹੇ ਆ ਤੇ ਸਰਫੇਸ ਤੇ ਕਿੰਨੀ ਦੇਰ ਸਸਟੇਨ ਕਰਦਾ ਵਾਇਰਸ ਵਾਇਰਸ ਜੀ ਵੈਸੇ ਤਾਂ 10 ਦਿਨ ਸਸਟੇਨ ਕਰਦਾ ਹੈ 17 ਤਰੀਕ ਨੂੰ ਲੱਗੇ ਇਸੇ ਕਰਕੇ ਅਸੀਂ 7 ਦਿਨਾਂ ਦਾ ਹੋਰ ਆਈਸੋਲੇਸ਼ਨ ਪੀਰੀਅਡ ਐਡਵਾਈਸ ਕਰਦੇ ਹਾਂ
अच्छा ठीक है जी सर, तुसी की सजेस्ट कर दो सी बेटी नु कदो वापस बुलाइए? 17 दिन बाद 17 दिन पूरे होते ही है, उनु भी एक्सटेंड भी करन दी लोड हैगी है? नहीं नहीं कोई लोड नहीं है, वो डिपेंड करता है थानू कोई सिम्पटम तो नहीं आ रहे एट द एंड ऑफ द डे। नहीं सर सिम्पटम तो हुने भी ज्यादा नहीं है, सानू बस हल्की फुल्की खांसी हैगी है, तो मतलब जिवे सरफेस असी यूज कर रहे हर चीज कर रहे कल्ला असी आपे ही सैनिटाइज कर दिए सफिशिएंट है? हाँ जी हाँ जी, आप होर कुछ कर भी सकते नहीं ना जी, बल्कि यह है कि कोई रिलेटिव जी है, यह इंडिकेशन होंगी है कि जो तुम अलग अलग रह सकते हो तो रह लो। हाँ जी आप सब कुछ देखना है, ठीक है जो इकट्ठे रह लो दोनों पॉजिटिव है और कोई करे फैमिली मेंबर नहीं हैगा ना कोई गल नहीं है। हाँ जी और कोई फैमिली मेंबर नहीं, असि कुकिंग भी देखो आप ही कर रहे हैं दोनों जने, काम भी आप ही कर रहे हैं, यूटेंसिल्स वगैरह, तो फिर इन्ना हम डिस्टेंस मुश्किल है रखना, उन्हें तो खतरा ज्यादा सी, उन्हें असि भेजता सानू ऐसी उन्हें ना ट्रांसमिट हो जाए। ठीक है जी आप सारा कुछ देखना है, हाँ जी एदे विच कोई ज्यादा दिक्कत नहीं आनी चाहिदी, ते तुसी अपना 17 तरीक तो 17 डेज तुसी लगा लो, कदों हुंदे आ उदों तक तुसी आइसोलेट रहो, उस तो बाद बुला सकते हो प्रोवाइडेड तुने तुसी एसिम्प्टोमेटिक रहने हो। ਸਰ 167.86 ਹੈ ਜੀ। ਨਹੀਂ ਜੀ ਨਹੀਂ ਉਹਦੇ ਵਿੱਚ ਇਕੁਇਲੈਂਟ 2 ਲਿਖਿਆ ਹੋਏਗਾ, ਅੱਗੇ ਇੱਕ ਹੋਰ ਹੋਏਗਾ ਉਹ ਤੁਸੀਂ ਦੇਖਿਓ ਕਿਵੇਂ ਭੇਜਾਂ ਫੋਟੋ ਉਹਦੇ ਵਿੱਚ ਨੈਕਸਟ ਲਾਈਨ ਲਿਖੀ ਹੋਊਗੀ ਇੱਕ ਵਾਰ ਪੜ੍ਹ ਕੇ ਫਿਰ ਤੁਸੀਂ ਉਹਨਾਂ ਨੂੰ ਸੁਣ ਪਾ ਰਹੇ ਸੀ। ਤੁਰਿੰਦਰਪਾਲ ਬੰਸਲ ਜੀ ਤੁਸੀਂ ਪੁੱਛ ਲਓ ਤੱਕ। ਹਾਂਜੀ ਨਮਸਕਾਰ ਵੀਰ ਜੀ, ਇੱਕ ਤਾਂ ਸਾਡਾ ਜੀ 14 ਤਰੀਕ ਨੂੰ ਅਸੀਂ ਪੋਜ਼ਿਟਿਵ ਆਏ ਸੀ ਤੇ ਬੇਟੀ 17 ਤਰੀਕ ਨੂੰ ਆਈ ਸੀਗੀ ਜੀ ਪੋਜ਼ਿਟਿਵ, ਤੇ ਹੁਣ ਅਸੀਂ ਹੈ ਤਾਂ ਬੁਖਾਰ ਤਾਂ ਸਾਨੂੰ ਨਹੀਂ ਹੋ ਰਿਹਾ, ਇੱਕ ਤਾਂ ਗਲੇ 'ਚ ਖਾਬੀ ਹੈ ਕਿ ਮੂੰਹ ਸੁੱਕਦਾ ਬਹੁਤ ਆ, ਪਿਸ਼ਾਬ ਬਹੁਤ ਗਰਮ ਆਉਂਦਾ। ਤੁਹਾਨੂੰ ਸ਼ੂਗਰ ਤਾਂ ਨਹੀਂ ਹੈ ਪਹਿਲਾਂ ਜੀ? ਪਹਿਲਾਂ ਸ਼ੂਗਰ ਹੈਗੀ ਆ, ਨਾਰਮਲ ਆ 137-134 ਸਵੇਰੇ ਖਾਲੀ ਪੇਟ ਦੀ 137। ਹਾਂ ਹਾਂ ਜੀ 137 ਆਈ ਹੈ ਜੀ, ਕਿਸੇ ਹੋਰ ਲੈਬ ਦੀ 99 ਆਈ ਆ, 4-5 ਲੈਬਾਂ ਤੋਂ ਕਹਿਆ 5 ਰੋਟਣ ਗਲਤ ਆ ਸਰ, ਅੱਜ 137 ਆਈ ਹੈ ਜੀ। ਸ਼ਾਮ ਨੂੰ ਵੀ ਨਾ ਰਾਤ ਵਾਲੀ ਸ਼ੂਗਰ ਵੀ ਚੈੱਕ ਕਰਾਓ, ਕਈ ਵਾਰ ਐਂ ਹੁੰਦਾ ਕਿ ਸਵੇਰ ਵਾਲੀ ਸ਼ੂਗਰ ਨਾਰਮਲ ਆਉਂਦੀ ਹੈ, ਦੁਪਹਿਰੇ ਜਾਂ ਸ਼ਾਮ ਜਾਂ ਰਾਤ ਵਾਲੀ ਸ਼ੂਗਰ ਜ਼ਿਆਦਾ ਹੁੰਦੀ ਹੈ। ਬੇਟੀ ਨੂੰ ਸ਼ੂਗਰ ਹੈ ਨੀ, ਬੇਟੀ ਦੀ ਫਿਰ ਇਹੀ ਬੇਟੀ ਦਾ ਹਾਲ ਆ, ਬੇਟੀ ਨੂੰ ਵੀ ਇਹੀ ਪ੍ਰੋਬਲਮ ਆ ਰਹੀ ਹੈ, ਬੁਖਾਰ ਆ ਰਿਹਾ, ਬੁਖਾਰ ਹੈ ਨੀ ਜੀ, ਬੁਖਾਰ ਤਾਂ 97 ਦੇ ਖੜੇ ਆ, ਇਸੇ ਕਰਕੇ ਤੁਸੀਂ ਪੈਰਾਸੀਟਾਮੋਲ ਦੀ ਟੈਬਲੇਟ ਨਾ ਜਿਹੜੀ ਉਹ ਲਈ ਚੱਲੋ, ਨਾਲ ਸਪਲੀਮੈਂਟਸ ਲਈ ਚੱਲੋ, ਥੋੜਾ ਟਾਈਮ ਲੈ ਕੇ ਜਾਏਗਾ, ਹਜੇ ਤੁਹਾਡਾ ਪੋਜ਼ਿਟਿਵ ਹੁਣੀ ਆਇਆ ਨਾ ਜੀ 14 ਤਰੀਕ ਨੂੰ, ਹਜੇ ਤਾਂ ਸਾਰੇ ਅੱਛਾ ਤੇ ਪੈਰਾਸੀਟਾਮੋਲ ਬੰਦ ਕੀਤੀ ਹੋਈ ਹੈ 3 ਦਿਨ ਹੋ ਗਏ ਜੀ? ਨਹੀਂ ਜੇ ਬੋਡੀ ਟੁੱਟਦੀ ਹੈ ਨਾ ਤਾਂ ਪੈਰਾਸੀਟਾਮੋਲ ਦਿਨ 'ਚ 2-3 ਵਾਰੀ ਲੈ ਸਕਦੇ ਹੋ। ਲੈ ਸਕਦੇ ਹਾਂ ਤੇ ਮੂੰਹ ਸੁੱਕਣ ਦੇ ਬੇਟੀ ਵਾਸਤੇ ਸ਼ੂਗਰ ਤਾਂ ਤੁਸੀਂ ਚੈੱਕ ਕਰਾਓ ਇੱਕ ਵਾਰੀ ਬੇਟੀ ਵਾਸਤੇ ਜੀ? ਬੇਟੀ ਵਾਸਤੇ ਬਸ ਕੁਛ ਨਹੀਂ, ਸਪਲੀਮੈਂਟਸ ਹੀ ਲੈਣੇ ਆ, ਹੌਲੀ ਹੌਲੀ ਠੀਕ ਹੋ ਜਾਏਗਾ ਆਪਣੇ ਆਪ ਹੀ। ਠੀਕ ਹੈ ਸਰ, ਥੈਂਕ ਯੂ ਸਰ। ਮੈਨੂੰ ਜਿੰਕ ਦਾ ਹੀ ਸਮਝ ਨਹੀਂ ਆ ਰਿਹਾ ਸਰ, ਜਿੰਕ ਕਿਹੜੀ ਲਵਾਂ ਜੀ ਮੈਂ?
ਜ਼ਿੰਕ ਮੈਨੂੰ ਖੁਦ ਨੂੰ ਸਹੀ ਨਹੀਂ ਲੱਗਦੀ ਥੋੜੀ ਇਹ 167 ਵਾਲੀ ਤਾਂ ਕੋਈ ਜ਼ਿੰਕ ਨਹੀਂ ਹੁੰਦੀ ਤੇ ਉਹ ਜਿਹੜੀ 50 mg ਵਾਲੀ ਜ਼ਿੰਕੋਨੀਆ ਟੈਬਲੇਟ ਆਉਂਦੀ ਉਹ ਲੈ ਲਓ ਜ਼ਿੰਕੋਨੀਆ ਹਾਂਜੀ ਸਰ ਜਿਹੜੀ ਤੁਸੀਂ ਉਸ ਚ ਆਪਣਾ ਪ੍ਰਿਸਕ੍ਰਾਈਬ ਕੀਤੀ ਸੀ ਆਪਣਾ ਡੀਡੀਆਰਸੀ ਚ मेडिसिन ले रहा जिस दिन तो मेरा पॉजिटिव आया उस दिन तो मैं 3 डोजेस ले रहा हर एक दिन ਜਿਵੇਂ ਡੋਲੋ ਦੀ 3 ਡੋਜ਼ਸ ਹੈ ਹਾਈਜ਼ਰੋਮਾਈਸਿਨ ਕੀ ਟੈਬਲੇਟ 250 mg ਹੈ ਉਹ ਵੀ 3 ਟਾਈਮ ਲੈ ਰਹਾ ਹੂੰ ਜ਼ਿੰਕ ਔਰ ਯੇ ਵਿਟਾਮਿਨ ਸੀ ਕੀ ਜੋ ਚੂਏਬਲ ਟੈਬਲੇਟਸ ਹੈ ਯੇ ਵੀ ਮੈਂ 3 ਟਾਈਮਸ ਲੈ ਰਹਾ ਹੂੰ ਔਰ ਅਲੱਗ ਸੇ ਮੈਂ ਮਲਟੀ ਵਿਟਾਮਿਨ ਟੈਬਲੇਟਸ ਵੀ ਲੈ ਰਹਾ ਹੂੰ 3 ਟਾਈਮ ਕੇ ਹਾਂ ਅਭੀ ਆਪ ਯੇ ਬਤਾਓ ਕਿ ਆਪ ਮੈਂ ਇਸੇ ਕਮ ਕਰ ਦੂੰ ਜਾਂ ਇਸ ਮੇਂ ਕੁਝ ਚੇਂਜਸ ਚਾਹੀਏ ਮੁਝੇ ਆਪ ਯੇ ਬਤਾਓ ਆਪ ਫੀਲ ਕੈਸੇ ਕਰ ਰਹੇ ਹੋ ਅਭੀ मुझे सिर्फ 2 से भी चल जाएगा मतलब आप ये कहना चाह रहे हो जिंक भी आप दिन में 2 बार ले लीजिए बस ठीक है सर और बी कॉम्प्लेक्स दिन में एक बार लेना बी कॉम्प्लेक्स हेलो हेलो सर मैं महेंद्र कुमार बोल रहा हूँ हाँ जी हाँ जी सर मेरी पिछले मंडे रिपोर्ट पॉजिटिव आई थी ठीक है जी हेलो ते उस दिन तो सर मेनू 1% भी कोई तकलीफ नहीं है मेनू ठीक है जी मेरा ऑक्सीजन पल्स कोई टेम्परेचर नहीं है कोई भी डिफरेंस नहीं है जिन्हें जो टेस्ट दिता उस दिन तो 17 दिन पूरे करने ਇਸ ਤੋਂ ਬਾਅਦ ਕੋਈ ਫਿਟਨੈਸ ਦਾ ਮਿਲੇਗਾ ਕੋਈ ਸਰਟੀਫਿਕੇਟ ਵਗੈਰਾ ਵੀ ਮਿਲੇਗਾ ਜੀ ਦੇਖੋ ਜੀ ਇਹ ਤੁਸੀਂ ਜੌਬ ਕਰਦੇ ਹੋ ਕੋਈ ਤੁਹਾਡੇ ਤੋਂ ਮੰਗਦਾ ਹੈ ਫਿਟਨੈਸ ਵਾਸਤੇ ਪੈਸੇ ਦਾ ਜਿਹੜਾ ਅਸੀਂ ਲਿਖਿਆ ਹੋਇਆ ਹੋਮ ਆਈਸੋਲੇਸ਼ਨ ਫੋਰ 17 ਡੇਜ਼ ਉਸ ਤਰੀਕ ਪਾਈ ਹੁੰਦੀ ਹੈ ਵੀ ਇਸ ਤਰੀਕ ਤੋਂ ਉਹਨੂੰ ਹੋਮ ਆਈਸੋਲੇਟ ਕੀਤਾ ਠੀਕ ਹੈ ਪਰ ਫਿਰ ਵੀ ਜੇ ਤੁਹਾਡੇ ਜਿੱਥੇ ਤੁਸੀਂ ਜੌਬ ਕਰਦੇ ਹੋ ਠੀਕ ਹੈ ਜੀ ਉਹਦੇ ਤੁਹਾਡੇ ਤੋਂ ਮੰਗਦੇ ਆ ਡਿਮਾਂਡ ਕਰਦੇ ਆ ਤਾਂ ਤੁਸੀਂ ਫਲੂ ਕਰਨ ਤੋਂ ਹਾਂ ਜੀ ਹੋ ਤੇ ਕਿੱਥੇ ਉੱਥੇ ਮਿਲੇਗਾ ਜੀ ਫਲੂ ਕਰਨ ਡੀਡੀਆਰਸੀ ਜੀ ਫਲੂ ਕਾਰਨਰ ਤੋਂ ਮਿਲ ਜਾਏਗਾ ਠੀਕ ਹੈ ਸਰ ਹੈਲੋ ਓਕੇ ਸਰ ਓਕੇ ਥੈਂਕ ਯੂ ਹੈਲੋ ਹਾਂਜੀ ਜਸ਼ਨਪ੍ਰੀਤ ਜੀ ਸਰ ਸਰ ਮੇਰਾ ਕੁਐਸਚਨ ਹੈ ਮੇਰਾ 8 ਤਰੀਕ ਨੂੰ ਉਹ ਟੈਸਟ ਹੋਇਆ ਸੀ ਤੇ 8 ਤਰੀਕ ਨੂੰ ਪੋਜ਼ਿਟਿਵ ਆਇਆ ਸੀ ਹਾਂਜੀ ਉਸ ਦੇ ਬਾਅਦ ਰੈਗੂਲਰਲੀ ਜਿਹੜਾ ਮੇਰਾ ਟੈਂਪਰੇਚਰ ਹੈ ਔਰ ਆਕਸੀਮੀਟਰ ਬਿਲਕੁਲ ਨਾਰਮਲ ਚੱਲਦਾ ਰਿਹਾ ਮੇਰਾ ਟੈਂਪਰੇਚਰ ਦਿਨ ਦੇ ਟਾਈਮ ਤੇ 97 ਚੱਲਦਾ ਰਿਹਾ ਔਰ ਰਾਤ ਦੇ ਟਾਈਮ ਤੇ 99 ਦੇ ਵਿੱਚ ਆਉਂਦਾ ਰਿਹਾ ਹਾਂਜੀ ਅੱਜ ਵੀ ਮੇਰਾ ਟੈਂਪਰੇਚਰ ਹੁਣੇ 98.6 ਹੈ ਸ਼ਾਮ ਦਾ ਸਵੇਰੇ ਦਾ 97.2 ਐਸੀ ਬੋਡੀ ਇੱਕ ਕੋਈ ਨਹੀਂ ਹੈ ਬਸ ਇੱਕ ਪ੍ਰੋਬਲਮ ਫੇਸ ਹੋ ਰਹੀ ਹੈ ਕਿ ਮੈਂ ਜਿਸ ਵੇਲੇ ਗੱਲ ਕਰਨਾ ਨਾ ਇਹ ਬਸ ਖਾਂਸੀ ਆ ਉਸ ਦੇ ਵਾਸਤੇ ਮੈਂ ਆਪਣੀ ਹਨੀ ਟੈਸਟ ਲੈ ਰਿਹਾ ਤੇ ਹਨੀ ਟੈਸਟ ਨਾਲ ਉਹ ਚਵਨ ਪ੍ਰੈਸ ਲੈ ਰਿਹਾ ਥੋੜ੍ਹਾ ਜਿਹਾ ਤੇ ਠੀਕ ਹੈ ਜੀ ਕੋਈ ਐਸਾ ਕੋਈ ਵਿੱਚ ਵਿੱਚ ਰਿਲੀਫ ਹੋ ਜਾਂਦਾ ਐਸਾ ਵੀ ਨਹੀਂ ਕਿ ਖਾਂਸੀ ਬਹੁਤ ਸੀਵਰ ਹੈਗੀ ਆ ਜਿਸ ਤਰ੍ਹਾਂ ਸਾਰੇ ਨਾਲ ਗੱਲ ਕਰ ਰਹੇ ਨਾ ਤੇ ਬਸ ਇਹ ਥੋੜ੍ਹਾ ਜਿਹਾ ਇਸ ਤਰ੍ਹਾਂ ਲੱਗਦਾ ਕਿ ਖਾਂਸੀ ਆ ਰਹੀ ਤੇ ਰੁਕਦੀ ਹੈ ਆਵਾਜ਼ ਸਾਹ ਤਾਂ ਨਹੀਂ ਚੜਦਾ ਜੀ ਸਾਹ ਨਹੀਂ ਚੜਦਾ ਤੁਸੀਂ ਜੇ ਕੋਈ ਚੱਲਦੇ ਫਿਰਦੇ ਹੋ 5-6 ਮਿੰਟ ਤੁਰ ਲਏ ਉਦੋਂ ਬਾਅਦ ਸਾਹ ਤਾਂ ਨਹੀਂ ਚੜਦਾ ਨਹੀਂ ਨਹੀਂ ਸਰ ਬਸ ਫਿਰ ਕੋਈ ਵਰੀ ਕਰਨ ਵਾਲੀ ਗੱਲ ਨਹੀਂ ਹੈ ਜਿਹੜੀ ਖਾਂਸੀ ਹੈ ਨਾ ਟਾਈਮ ਲਊਗੀ ਥੋੜ੍ਹਾ ਜਿਹਾ ਠੀਕ ਹੋ ਜੂਗੀ ਗਾਰਗਲਸ ਕਰੀ ਜਾਓ ਗਰਮ ਪਾਣੀ ਚ ਨਮਕ ਪਾ ਕੇ ਸਟੀਮ ਲੈ ਲਿਆ ਕਰੋ ਵਿੱਚ ਦੋ ਵਾਰੀ ਬਾਕੀ ਸਰ ਮੈਂ ਟੇਬਲੇਟ ਜਿਹੜੀ ਮੈਨੂੰ ਮੇਰੇ ਕੋਲ ਆਈ ਸੀ ਹਨ ਇਹ ਆਪਣੀ ਮਲਟੀਵਿਟਾਮਿਨ ਜ਼ਿੰਕ ਸਲਫੇਟ ਐਜ਼ਿਥ੍ਰੋਮਾਈਸਿਨ ਤੇ ਐਕਰੋਬਿਕ ਐਸਿਡ ਉਹ ਮੈਂ 11 ਦਿਨ ਲਿੱਤੀ ਗਿਆ 11 ਦਿਨ ਦੇ ਅੱਗੇ ਜੇ ਤੇ ਕੰਟੀਨਿਊ ਕਰਨ ਦੀ ਲੋੜ ਨਹੀਂ ਹੈ ਨਹੀਂ ਐਜ਼ਿਥ੍ਰੋਮਾਈਸਿਨ ਨਾ ਕੰਟੀਨਿਊ ਕਰੋ ਤੁਸੀਂ ਹਾਂਜੀ ਅੱਲਾ ਇਹ ਜ਼ਿੰਕ ਵਿਟਾਮਿਨ ਸੀ ਤੇ ਬੀ ਕੰਪਲੈਕਸ ਕੰਟੀਨਿਊ ਕਰਨਾ
ਸਰ ਜ਼ਿੰਕ ਮੇਰੇ ਕੋਲ ਇਸ ਵੇਲੇ ਸਰ ਜ਼ਿੰਕ ਪਈ ਦੀ ਹੈ ਔਰ ਐਜ਼ਿਥਰੋਮਾਈਸਿਨ ਹੈਗੀ ਹੈ ਐਜ਼ਿਥਰੋਮਾਈਸਿਨ ਨਹੀਂ ਲੈਣੀ ਜੀ ਐਜ਼ਿਥਰੋਮਾਈਸਿਨ ਹਾਂਜੀ ਬੀ ਕੰਪਲੈਕਸ ਤੇ ਵਿਟਾਮਿਨ ਸੀ ਤੁਸੀਂ ਲੈ ਲਓ ਬਾਹਰੋਂ ਅੱਛਾ ਬੀ ਕੰਪਲੈਕਸ ਔਰ ਵਿਟਾਮਿਨ ਸੀ ਸਰ ਕਿੰਨੇ ਦਿਨ ਕੰਟੀਨਿਊ ਕਰਨੀ ਹੈ ਜ਼ਿੰਕ ਵੀ ਕੰਟੀਨਿਊ ਕਰਨਾ ਸਰ ਕਿੰਨੇ ਦਿਨ ਇਹ ਤੁਸੀਂ ਇੱਕ ਹਫਤਾ ਹੋਰ ਲੈ ਲਓ ਇੱਕ ਹਫਤਾ ਠੀਕ ਹੈ ਸਰ ਟਵਾਈਸ ਇਨ ਅ ਡੇ ਹਾਂਜੀ ਵਿਟਾਮਿਨ ਸੀ ਤੇ ਜ਼ਿੰਕ ਟਵਾਈਸ ਇਨ ਅ ਡੇ ਤੇ ਬੀ ਕੰਪਲੈਕਸ ਵਨਸ ਇਨ ਅ ਡੇ ਓਕੇ ਸਰ हेलो हां जी सर बी कॉम्प्लेक्स किसी भी टाइम ले सकते हैं कि रात को लेना सर बी कॉम्प्लेक्स किसी भी टाइम ले सकते हैं जी थैंक यू सर थैंक यू सर जिंकोनिया 50 में मंगा ली सर सुबह शाम ले लिए सर वो हां जी सुबह शाम ले लो ठीक हां जी आ देख बोल रहे ने ਤੁਸੀਂ ਤੁਹਾਡਾ ਨਾ ਅਨਮਿਊਟ ਹੈਗੇ ਹੋ ਤੁਸੀਂ ਮਿਊਟ ਜਿਨ੍ਹਾਂ ਨੇ ਕੰਨ ਤੇ ਈਅਰਫੋਨ ਲਗਾਏ ਹੋਏ ਆ ਵੱਡੇ ਹੈੱਡਫੋਨ ਲਗਾਏ ਹੋਏ ਆ ਉਹ ਅਨਮਿਊਟ ਕਰ ਲਓ ਆਪਦੇ ਆਪ ਨੂੰ ਮੈਨੂੰ ਤੁਹਾਨੂੰ ਘੱਟੋ ਘੱਟ 3 ਤਰੀਕ ਤੱਕ ਤੁਹਾਡਾ ਹੋਮ ਆਈਸੋਲੇਸ਼ਨ ਪੀਰੀਅਡ ਚੱਲੂਗਾ ਠੀਕ ਹੈ ਡਾਕਟਰ ਸਾਹਿਬ ਉਹ ਮੈਂ ਐਂਟੀਬਾਇਓਟਿਕ ਪੁੱਛਣੀ ਡਾਕਟਰ ਸਾਹਿਬ ਮੈਂ ਐਂਟੀਬਾਇਓਟਿਕ ਕਦੋਂ ਤੱਕ ਲੈਣੀ ਹੈ ਮੈਂ ਹਜੇ ਵੀ ਲੈਣੀ ਹੈ ਡਾਕਟਰ ਸਾਹਿਬ ਐਂਟੀਬਾਇਓਟਿਕ ਕੋਈ ਲੋੜ ਨਹੀਂ ਮੈਂ ਐਕਚੁਅਲੀ ਮੇਰਾ ਗਲਾ ਖਰਾਬ ਸੀਗਾ ਮੇਰਾ ਗਲਾ ਵੀ ਠੀਕ ਹੈ ਸਭ ਕੁਝ ਠੀਕ ਹੈ ਕਿੰਨੇ ਦਿਨ ਲੈ ਚੁੱਕੇ ਐਂਟੀਬਾਇਓਟਿਕ ਮੈਂ ਸਰ 1 ਤਰੀਕ ਤੋਂ ਮੈਂ ਦਵਾਈ ਖਾ ਰਿਹਾ ਲਗਾਤਾਰ ਜੀ ਮੈਂ 16 ਤਰੀਕ ਐਂਟੀਬਾਇਓਟਿਕ ਬੰਦ ਕਰੋ ਤੁਸੀਂ ਖਾਲੀ ਵਿਟਾਮਿਨ ਸੀ ਬੀ ਕੰਪਲੈਕਸ ਲੈ ਲਓ ਬਸ ਥੈਂਕ ਯੂ ਡਾਕਟਰ ਸਾਹਿਬ ਹਾਂਜੀ ਨੈਕਸਟ ਹਲੋ ਡਾਕਟਰ ਸਾਹਿਬ ਸਾਰੇ ਟੀਵੀ ਬੰਦ ਕਰ ਦਿੰਦੇ ਹੈ ਹਲੋ ਹਾਂਜੀ ਹਲੋ ਹਾਂਜੀ ਡਾਕਟਰ ਸਾਹਿਬ ਮੈਂ ਜਸਪ੍ਰੀਤ ਗੱਲ ਕਰ ਰਿਹਾ ਡਾਕਟਰ ਸਾਹਿਬ ਮੈਂ ਨਾ 1 11 ਤਰੀਕ ਨੂੰ ਪੋਜ਼ਿਟਿਵ ਆਇਆ ਸੀਗਾ ਹਾਂਜੀ ਤੇ 11 ਤੋਂ ਲੈ ਕੇ ਮੈਂ 18 ਤੱਕ ਮੈਡੀਸਿਨ ਖਾਧੀ ਹੈ ਹਨਾ ਸਾਰੀ ਮਤਲਬ ਕਿ ਜੋ ਵੀ ਆਪਣੀ ਮੈਡੀਸਿਨ ਦਿੱਤੀ ਸੀ ਹਨਾ ਜ਼ਿੰਕੋਵਿਟ ਲੈਂਦਾ ਸੀਗਾ ਵਿਟਾਮਿਨ ਸੀ ਲੈਂਦਾ ਸੀ ਇੱਕ ਮਲਟੀ ਵਿਟਾਮਿਨ ਦੀ ਟੈਬਲੇਟ ਲੈਂਦਾ ਸੀ ਹਨਾ ਤੇ ਮੈਂ 18 ਤਰੀਕ ਤੋਂ ਬਾਅਦ ਮੈਡੀਸਿਨ ਬੰਦ ਕਰਤੀ ਮੈਂ ਵਿਟਾਮਿਨ ਸੀ ਖਾ ਰਿਹਾ ਤੇ ਨਾਲ ਮਤਲਬ ਕਿ ਇੱਕ ਮਲਟੀ ਵਿਟਾਮਿਨ ਖਾ ਰਿਹਾ ਹੈਗਾ ਠੀਕ ਹੈ ਜੀ ਹਾਂਜੀ ਤੇ ਹੁਣ ਮੈਂ ਪੁੱਛਣਾ ਚਾਹੁੰਦਾ ਮੈਂ ਬਿਲਕੁਲ ਫਿਟ ਐਂਡ ਫਾਈਨ ਆ ਥੋੜੀ ਬਹੁਤ ਖਾਂਸੀ ਆ ਮੈਨੂੰ ਮਤਲਬ ਕਿ ਖਾਂਸੀ ਤੋਂ ਕੁਝ ਲੈਣਾ ਚਾਹੀਦਾ ਕਿ ਇਦਾਂ ਨਾਰਮਲੀ ਆਪਣੇ ਆਪ ਠੀਕ ਹੋ ਜੂਗੀ ਨਹੀਂ ਆਪਣੇ ਆਪ ਠੀਕ ਹੋ ਜੂਗੀ ਜੀ ਨਾਰਮਲੀ ਕੁਝ ਲੈਣ ਦੀ ਲੋੜ ਨਹੀਂ ਆਪਦੇ ਸਪਲੀਮੈਂਟਸ ਲਓ ਜਿਹੜੇ ਤੁਸੀਂ ਲੈ ਰਹੇ ਹੋ ਮਲਟੀ ਵਿਟਾਮਿਨ ਤੇ ਵਿਟਾਮਿਨ ਸੀ ਹਾਂਜੀ ਥੈਂਕ ਯੂ ਵੀ ਲੈ ਲਓ ਨਾਲ ਠੀਕ ਹੈ ਹਾਂਜੀ ਤੇ ਬਾਕੀ ਜਿੱਦਾਂ ਗੱਲ ਹੋਈ ਸੀਗੀ ਕਿ ਸਾਨੂੰ ਮਤਲਬ ਕਿ ਐਨਓਸੀ ਵਗੈਰਾ ਜੋ ਵੀ ਫਿਟਨੈਸ ਸਰਟੀਫਿਕੇਟ ਮਿਲੂਗਾ ਤੇ ਅਸੀਂ ਬੈਂਕ ਇੰਪਲਾਈ ਹੈ ਹਨਾ ਤੇ ਮਤਲਬ ਕਿ ਉਹਦੇ 'ਚ ਵੀ ਸਾਨੂੰ ਫਿਟਨੈਸ ਸਰਟੀਫਿਕੇਟ ਦੀ ਜ਼ਰੂਰਤ ਪਊਗੀ ਕਿ ਮਤਲਬ ਕਿ ਤੁਹਾਡੇ ਬੈਂਕ ਵਾਲੇ ਜੇ ਡਿਮਾਂਡ ਕਰਦੇ ਤਾਂ ਲੈ ਸਕਦੇ ਹੋ ਫਰੂ ਕਾਰਨਰ ਤੋਂ ਤੁਸੀਂ ਆ ਕੇ ਓਕੇ ਓਕੇ ਥੈਂਕ ਯੂ ਡਾਕਟਰ ਸਾਹਿਬ ਹਾਂਜੀ ਓਕੇ ਸਰ ਇੱਕ ਕੁਐਸਚਨ ਦਾ ਸਰ ਹੈਲੋ उसके 10 दिन के बाद अगर आपको सिम्टम्स आने बंद हो गए हैं तो इसका मतलब वायरस ऑटोमेटिकली आपकी बॉडी से चला गया है ठीक है जी सर इसलिए हम एडवाइज करते हैं कि 17 डेज के बाद आप अगर उससे उससे पहले अगर आप सिम्टोमेटिक हो गए हो तो आप जा सकते हो सर एक्चुअली प्रॉब्लम है मैं रेलवे में जॉब कर रहा हूं अभी तो मेरे को 17 के बाद ज्वाइन करना पर मेरे आरोग्य सेतु ऐप में अभी भी पॉजिटिव ही शो कर रहा है पर आफ्टर 17 डेज जब मैं ऑफिस जाता हूं अगर वो ऑटोमेटिकली नेगेटिव हो जाएगा अगर नेगेटिव नहीं होता उसमें तब भी पॉजिटिव हो जाएगा थैंक यू सर मेरे को खाली सर इसके लिए मैं बी कॉम्प्लेक्स ले लेता हूं बस यही खांसी वाली प्रॉब्लम है ये तो थोड़ा तंग कर दी है बात करते करते खांसी आती है इसलिए मैं मास्क लगा के रखता हूं कि ताकि हवा ना लगे कि जैसे गले में हवा लगेगी वैसे ही थोड़ी बात करते हैं ना जैसे आपसे बात कर बस थोड़ा सा रुकेगी ऐसे बस फिर शुरू हो जाएगी वो हो अगर आपका सब कुछ नॉर्मल है सैचुरेशन भी नॉर्मल ही चल रहा है तब से तो ये खांसी कोई वरी करने वाली बात नहीं है अपना टाइम लेके जाएगी हो जाएगी ठीक है हाँ जी नेक्स्ट क्वेश्चन जिन्होंने क्वेश्चन रह गए ने वो जल्दी तो कंप्लीट कर लें
ਸਰ ਪਲਸ ਰੇਟ ਦੀ ਨਾਰਮਲ ਰੇਂਜ ਕਿੰਨੀ ਹੈ ਜੀ ਪਲਸ ਰੇਟ ਦੀ ਨਾਰਮਲ 60 ਤੋਂ 100 ਦੇ ਵਿੱਚ ਹੁੰਦੀ ਹੈ ਜੀ ਜਿਨ੍ਹਾਂ ਦੇ ਕੁਐਸਚਨ ਰਹਿ ਗਏ ਨੇ ਉਹ ਜਲਦੀ ਤੋਂ ਆਪਣੇ ਕੁਐਸਚਨ ਪੁੱਛ ਲੈਣ ਯਾਰ ਡਾਕਟਰ ਇੱਕ ਵਾਰੀ हेलो हाँ जी नमस्कार सर सर मेरा 17th को पॉजिटिव आया था और लेकिन अभी मेरे को और कोई प्रॉब्लम नहीं है मेरे को फीवर भी नहीं है लेकिन मेरे ना गले में पेन है काफी और मेरे को थायराइड भी है ये उस कारण से है या नहीं थायराइड के कारण नहीं होगा ये इसी कारण होगा खाते पीते दर्द नहीं है वैसे जैसे मैं बोलती हूँ तब पेन होता है अच्छा बोलती हूँ तब पेन है कोई खांसी है खांसी नहीं कोई खांसी नहीं है बस पेन है जैसे दबाने से वाला पूरा इरिटेशन है और बस गले में ज्यादा पेन है आप गार्गल्स वगैरह किए हैं आपने किया है मैंने लेकिन इतना ज्यादा नहीं किया आज दिन में से दो बार कर लेती हूँ गार्गल्स आपने कम किए हैं तो आप गार्गल्स करो दिन में 4-5 बार ठीक है ओके ठीक है अगर खांसी वांसी नहीं है फीवर नहीं है और कोई भी तो कोई बड़ी बड़ी और बस पेट पेट में थोड़ा इंफेक्शन था वो मेडिसिन चल रही थी वो तो मतलब मुझे लगता है कि पेट का तो ठीक हो जाएगा काफी ज्यादा नहीं है बस गले में ज्यादा पेन है नाक में होने लग जाता है कभी जैसे स्टीम लेने के बाद मुझे काफी रिलैक्स लगता है स्टीम लो आप सुबह शाम स्टीम आप दिन में 3 बार भी ले सकते हो ਹਾਂ ਜੇ ਜ਼ਿਆਦਾ ਲੈ ਸਕਦੇ ਹੋ ਤਾਂ ਲੈ ਲਓ ਕੋਈ ਨੁਕਸਾਨ ਹਾਂਜੀ ਹੋਰ ਕਿਸੇ ਦਾ ਕੋਈ ਕੁਐਸਚਨ ਹੋਵੇ ਜਿਨ੍ਹਾਂ ਨੇ ਇੱਕ ਵਾਰ ਵੀ ਕੁਐਸਚਨ ਨਹੀਂ ਪੁੱਛਿਆ ਜਿਨ੍ਹਾਂ ਦਾ ਕੋਈ ਕੁਐਸਚਨ ਹੈਗਾ ਰਿਪੀਟਿਡ ਕੁਐਸਚਨ ਦੇ ਨਾਲੋਂ ਜਿਨ੍ਹਾਂ ਦਾ ਅਜੇ ਕੁਐਰੀ ਸੰਦੀਪ ਹੋ ਰਿਹਾ ਸਰ ਹਾਂਜੀ ਸੰਦੀਪ ਜੀ ਦੱਸੋ ਡਾਕਟਰ ਸਾਹਿਬ ਮੈਨੂੰ ਸਰ ਥੋੜੀ ਜਿਹੀ ਇੱਕ ਪ੍ਰੋਬਲਮ ਹੈ ਇਹਨੂੰ ਨਾ ਕੱਲ ਵੀਕਨੈਸ ਹੋਈ ਸੀ ਅਗਰ ਵੀਕਨੈਸ ਮੈਨੂੰ ਅਗਰ ਮਹਿਸੂਸ ਹੁੰਦੀ ਤਾਂ ਮੈਂ ਕੀ ਕਰਾਂ ਵੈਸੇ ਕੱਲ ਮੈਨੇ ਨਾਰੀਅਲ ਪਾਣੀ ਪੀਤਾ ਤਾਂ ਉਹਦੇ ਨਾਲ ਮੈਨੂੰ ਕਾਫੀ ਥੋੜਾ ਰਿਲੈਕਸ ਮਿਲ ਗਿਆ ਸੀਗਾ ਨਾਰੀਅਲ ਪਾਣੀ ਲੈ ਲਓ ਬਸ ਭੁੱਖ ਕਿਵੇਂ ਲੱਗ ਰਹੀ ਹੈ ਤੁਹਾਨੂੰ ਭੁੱਖ ਠੀਕ ਹੈ ਜੀ ਨਾ ਮੈਨੂੰ ਭੁੱਖ 'ਚ ਕੋਈ ਦਿੱਕਤ ਨਹੀਂ ਆ ਰਹੀ ਮੈਨੂੰ ਕਿੰਨੇ ਦਿਨ ਹੋ ਗਏ ਤੁਹਾਨੂੰ ਸਰ ਮੇਰਾ 16 ਨੂੰ ਟੈਸਟ ਕਰਾਇਆ ਸੀਗਾ ਜੀ ਇੰਦਰਾ ਹਸਪੀਟਲ ਤੋਂ ਅੱਛਾ ਬਸ ਠੀਕ ਹੈ ਜੀ ਮਤਲਬ ਓ ਆਰ ਐਸ ਜਿਹੜਾ ਹੋ ਗਿਆ ਨਾਰੀਅਲ ਪਾਣੀ ਹੋ ਗਿਆ ਇੱਕ ਗੱਲ ਹੀ ਹੈ ਨਾਰੀਅਲ ਪਾਣੀ ਵੀ ਸਾਰਾ ਕੁਝ ਹੀ ਹੁੰਦਾ ਜਿਹੜਾ ਓ ਆਰ ਐਸ ਹੁੰਦਾ ਠੀਕ ਹੈ ਥੋੜਾ ਹਾਈਡਰੇਸ਼ਨ ਨਾਲ ਠੀਕ ਹੋ ਗਿਆ ਤਦੋਂ ਤੁਸੀਂ ਠੀਕ ਹੈ ਹਾਈਡਰੇਟ ਕਰ ਲਿਆ ਕਰੋ ਪਾਣੀ ਜ਼ਿਆਦਾ ਪੀਆ ਕਰੋ ਦਿਨ 'ਚ ਓਕੇ ਜੀ ਡਾਕਟਰ ਸਾਹਿਬ ਥੈਂਕ ਯੂ ਡਾਕਟਰ ਹੋਰ ਕਿਸੇ ਦੀ ਕੋਈ ਕੁਐਰੀ ਹੋਵੇ ਜਿਨ੍ਹਾਂ ਨੇ ਅਜੇ ਤੱਕ ਨਹੀਂ ਪੁੱਛੀ ओके आई थिंक प्रदीप कुमार जी हां जी आवाज नहीं आ रही प्रदीप कुमार जी आवाज ਤੁਸੀਂ ਚੈਟ ਚ ਲਿਖ ਲਓ ਡਾਕਟਰ ਸਾਹਿਬ ਇੱਕ ਵਾਰ ਕਾਈਂਡਲੀ ਚੈਟ ਇੱਕ ਵਾਰ ਦੁਬਾਰਾ ਤੁਸੀਂ ਦੇਖ ਲਓਗੇ ਨਿਗਾਹ ਮਾਰ ਲਓਗੇ ਜੇ ਕੋਈ ਰਹਿ ਗਿਆ ਤਾਂ ਜੀ ਕਾਲ ਕਰ ਦਿੰਦੇ ਹਾਂ ਜੀ ਹਾਂ ਜੀ ਮੇਰੇ ਖਿਆਲ ਜਿਹੜੇ ਚੈਟ ਵਾਲੇ ਕੁਐਸਚਨ ਆ ਸਾਰੇ ਉਹਨਾਂ ਨੇ ਪੁੱਛ ਲਏ ਮੇਰੇ ਤੋਂ ਸਾਰਿਆਂ ਨਾਲ ਗੱਲ ਹੋਊਗੀ ਰਾਬੀਆ ਨਾਲ ਜੀ ਨਾਲ ਵੀ ਹੋਊਗੀ ਪ੍ਰਦੀਪ ਕੁਮਾਰ ਜੀ ਪ੍ਰਦੀਪ ਕੁਮਾਰ ਜੀ ਨੇ ਪੁੱਛਿਆ ਹੋਇਆ ਹਾਂਜੀ ਮੋਂਟੇ ਕੋਪ ਨਾਲ ਰਿਪਲੇਸ ਕਰ ਸਕਦੇ ਹੋ ਓਲੀਵੋਸਿਟ੍ਰੀਜ਼ਿਨ ਨੂੰ ਮਿਲੇ ਕਿਤੇ ਨੈਸ ਤੇ खान पीन की ले सकता जी वैसे रोटी खा रहे जी सिंपल फ्रूट बंद करता सी जी कीवी और मौसमी का खांसी करके जी
ਕੋਈ ਹੋਰ ਕੀ ਫਰੂਟ ਲਵਾਂ ਜਾਂ ਬੰਦ ਕਰਾਂ ਥੋੜਾ ਜਿਹਾ ਦੱਸ ਦਿਓ ਲੈ ਲਓ ਤੁਸੀਂ ਫਰੂਟ ਰੂਮ ਟੈਂਪਰੇਚਰ ਤੇ ਲੋ ਆਪ ਜ਼ਿਆਦਾਤਰ ਘਰਾਂ 'ਚ ਕੀ ਹੁੰਦਾ ਪਰ ਫਰਿੱਜ ਤੋਂ ਕੱਢ ਕੇ ਫਰੂਟ ਲੈਂਦੇ ਠੰਡੇ ਜ਼ਿਆਦਾ ਹੁੰਦੇ ਆ ਨਹੀਂ ਉਹ ਲੈ ਹੀ ਨਹੀਂ ਰਿਹਾ ਸਰ ਬਿਲਕੁਲ ਮਤਲਬ ਉਹ ਤਾਂ ਨਾਰਮਲੀ ਲੈ ਰਹੇ ਹਾਂ ਜੀ ਬਸ ਬਨਾਨਾ ਖਰਬੂਜਾ ਤਰਬੂਜ ਇਹ ਸਭ ਲੈ ਸਕਦੇ ਹੋ ਤੁਸੀਂ ਠੀਕ ਹੈ ਸਰ ਬਾਕੀ ਕੋਈ ਸੈਸ਼ਨ ਹੈ ਆਪਣਾ ਜੀ ਇੱਕ ਡੇਢ ਘੰਟੇ ਦਾ ਸਿਰਫ ਡਾਇਟ ਦੇ ਉੱਤੇ ਉਹ ਡਾਇਟੀਸ਼ੀਅਨ ਸੀਨੀਅਰ ਡਾਇਟੀਸ਼ੀਅਨ ਮੈਕਸ ਹਸਪੀਟਲ ਤੋਂ ਉਹਨਾਂ ਨੇ ਬੜੀ ਡਿਟੇਲ ਦੇ ਵਿੱਚ ਸਮਝਾਇਆ ਹੋਇਆ ਤੁਸੀਂ ਉਹ ਸੈਸ਼ਨ ਇੱਕ ਵਾਰ ਸੁਣੋ ਤਾਂ ਇਹ ਸਾਰੇ ਡਾਊਟਸ ਕਲੀਅਰ ਹੋ ਜਾਣਗੇ ਬਾਕੀ ਸਾਡੇ ਯੋਗਾ ਸੈਸ਼ਨ ਦੇ ਉੱਤੇ ਵੀ ਲੱਗੇ ਹੋਏ ਨੇ ਮੈਡੀਟੇਸ਼ਨ ਦੇ ਉੱਤੇ ਵੀ ਲੈਕਚਰ ਹੈਗਾ ਇਹ ਸਾਈਕੈਟ੍ਰਿਕ ਪ੍ਰੋਬਲਮ ਐਂਗਜ਼ਾਇਟੀ ਦੇ ਉੱਤੇ ਵੀ ਹੈ ਉਹ ਸਾਰੇ ਇੱਕ ਵਾਰੀ ਬਾਕੀ ਜਿਹੜੇ ਜਨਰਲ ਕੁਐਰੀਜ਼ ਹੈ ਉਹਦੇ ਵਿੱਚ ਵੀ ਹੈਗਾ ਹੋਮ ਆਈ ਡਾਇਟ ਵਾਲਾ ਸਰ ਕਦੋਂ ਹੈ ਜੀ ਇਹ ਨਹੀਂ ਇਹ ਨਾ ਜੀ ਰਿਕਾਰਡਿੰਗ ਹੈ ਸਾਰੀ ਜਿਵੇਂ ਹੁਣ ਵਾਲਾ ਵੀ ਅਸੀਂ ਰਿਕਾਰਡਿੰਗ ਕਰ ਰਹੇ ਹਾਂ ਤਾਂ ਉਹ ਸਾਰੀਆਂ ਰਿਕਾਰਡਿੰਗਸ ਅੱਗੇ ਅਸੀਂ ਬਠਿੰਡਾ ਮਿਸ਼ਨ ਫਤਿਹ ਦੇ ਨਾਮ ਤੋਂ ਇੱਕ ਪਲੇਲਿਸਟ ਹੈ ਯੂਟਿਊਬ ਦੇ ਉੱਤੇ ਉਹਦੇ ਵਿੱਚ ਪਾਏ ਹੋਏ ਆ ਸਾਰੇ ਲੈਕਚਰ ਹੈਗੇ 14-15 ਲੈਕਚਰ ਹੈ ਕੁਛ ਜਿਹੜੇ ਲੋਕ ਠੀਕ ਹੋ ਗਏ ਉਹਨਾਂ ਦੇ ਐਕਸਪੀਰੀਅੰਸਿਸ ਵੀ ਹੈ ਉਸ ਦੇ ਵਿੱਚ ਤੁਸੀਂ ਉਹ ਸਾਰੇ ਨਾ ਆਪਣੇ ਗਰੁੱਪਸ ਦੇ ਵਿੱਚ ਵੈਸੇ ਅਸੀਂ ਵਾਰ ਵਾਰ ਲਿੰਕ ਸ਼ੇਅਰ ਕਰਦੇ ਰਹਿੰਦੇ ਹਾਂ ਉਸ ਜਿਹੜੀ ਆਪਣੀ ਪਲੇਲਿਸਟ ਹੈ ਉਸ ਪਲੇਲਿਸਟ ਦੇ ਵਿੱਚ ਅੱਜ ਵਾਲੀ ਵੀਡੀਓ ਵੀ ਅਸੀਂ ਐਡ ਕਰ ਦਾਂਗੇ ਤੁਸੀਂ ਉਹ ਪਲੇਲਿਸਟ ਦਾ ਲਿੰਕ ਜਿਹੜਾ ਹੈਗਾ ਮੰਗਵਾ ਲਓ ਨਹੀਂ ਤਾਂ ਆਪਣਾ ਜਿਹੜੇ ਵੀ ਸਾਡੇ ਅਲੱਗ ਅਲੱਗ ਵਲੰਟੀਅਰਸ ਨੇ ਜਿਹੜੇ ਅੱਗੇ ਉਸ ਗਰੁੱਪਸ ਦੇ ਵਿੱਚ ਹੈਗੇ ਆ ਤੁਸੀਂ ਉਹ ਗਰੁੱਪ ਦੇ ਵਿੱਚ ਮੈਸੇਜ ਪਾਓਗੇ ਕਿ ਸਾਨੂੰ ਪਿਛਲੀਆਂ ਵੀਡੀਓ ਚਾਹੀਦੀਆਂ ਤਾਂ ਤੁਹਾਨੂੰ ਇੱਕ ਲਿੰਕ ਆਜੂਗਾ ਯੂਟਿਊਬ ਵੀਡੀਓਜ਼ ਦਾ ਤੁਸੀਂ ਉਸ ਲਿੰਕ ਤੇ ਕਲਿੱਕ ਕਰੋਗੇ ਤਾਂ ਉਹਦੇ ਵਿੱਚ ਅੱਗੇ 15 ਵੀਡੀਓਜ਼ ਹੋਣਗੀਆਂ ਉਹਨਾਂ 15 ਵੀਡੀਓਜ਼ ਦੇ ਵਿੱਚ ਜਿਹੜੀਆਂ ਤੁਸੀਂ ਵੀਡੀਓਜ਼ ਇੱਕ ਵਾਰੀ ਮੈਂ ਸਾਰਿਆਂ ਨੂੰ ਕਹੂੰਗਾ ਕਿ ਸਾਰੇ ਇੱਕ ਵਾਰ ਉਹ ਸੁਣ ਲਓ ਜਿੰਨੇ ਵੀ ਤੁਹਾਡੇ ਡਾਊਟਸ ਹੈਗੇ ਆ ਆਲਮੋਸਟ ਸਾਰੇ ਡਾਊਟਸ ਅਸੀਂ ਪਹਿਲਾਂ ਵੀ ਕਲੀਅਰ ਕਰ ਚੁੱਕੇ ਹਾਂ ਜਿੰਨੇ ਵੀ ਆਲਮੋਸਟ ਅੱਜ ਵੀ ਜਿਹੜੇ ਡਾਊਟਸ ਆਪਾਂ ਦੁਬਾਰਾ ਡਿਸਕਸ ਕਰ ਰਹੇ ਹਾਂ ਤਕਰੀਬਨ 95% ਡਾਊਟਸ ਆਲਰੇਡੀ ਉਹਨਾਂ ਵੀਡੀਓਜ਼ ਦੇ ਵਿੱਚ ਸੋਲਵ ਕੀਤੇ ਜਾ ਚੁੱਕੇ ਆ ਇਸ ਕਰਕੇ ਤੁਸੀਂ ਜੇ ਸੁਣ ਲਓਗੇ ਤਾਂ ਤੁਹਾਨੂੰ ਕਾਫੀ ਜ਼ਿਆਦਾ ਨੌਲੇਜ ਗੇਨ ਹੋ ਜੂਗੀ ਡਾਈਟ ਰਿਲੇਟਿਡ ਵੀ ਡੇ ਰੂਟੀਨ ਰਿਲੇਟਿਡ ਵੀ ਸਾਰਾ ਕੁਝ ਤੁਹਾਡਾ ਕਲੀਅਰ ਹੋ ਜਾਏਗਾ ਕਰਕੇ ਤਾਂ ਅਸੀਂ ਰੂਮ 'ਚ ਬੈਠੇ ਆ ਆਪਣੀ ਆਈਸੋਲੇਟ ਹੀ ਆ ਤਾਂ ਸਾਨੂੰ ਮਾਸਕ ਪਾਉਣਾ ਚਾਹੀਦਾ ਜੀ ਦੂਰ ਵੀ ਖੜਾ ਹੋਏਗਾ ਤਾਂ ਉਸ ਟਾਈਮ ਪਹਿਨਣਾ ਜ਼ਰੂਰੀ ਹੈ ਠੀਕ ਹੈ ਡਾਕਟਰ ਸਾਹਿਬ ਤੁਸੀਂ ਕੁਛ ਐਡ ਕਰਨਾ ਹੈਗਾ ਮੈਂ ਉਹ ਜੈਟਿਕ ਪਾ ਰਿਹਾ ਸੀਗਾ ਉਹਨਾਂ ਨੇ ਸਵਾਲ ਪੁੱਛਿਆ ਸੀ ਕੀ ਰੀ ਇਨਫੈਕਸ਼ਨ ਹੋਈ ਹੈ ਕਿ ਨਹੀਂ ਬਿਲਕੁਲ ਤੇ ਉਹ ਕਹਿ ਰਿਹਾ ਸੀ ਕਿ ਜਿਹੜੇ ਰੀ ਇਨਫੈਕਸ਼ਨ ਹੈਗੀ ਹੈ ਉਹਦੇ ਚਾਂਸਿਸ ਤਾਂ ਘੱਟ ਹੈਗੇ ਆ ਪਰ ਇਹਦਾ ਮਤਲਬ ਇਹ ਨਹੀਂ ਕਿ ਆਪਣੇ 'ਚ ਕੋਈ ਫਾਲਸ ਸੈਂਸ ਆਫ ਸਿਕਿਉਰਿਟੀ ਆ ਜਾਏ ਠੀਕ ਹੋਣ ਤੋਂ ਬਾਅਦ ਕਿਉਂਕਿ ਇਹ ਨਵੀਂ ਬਿਮਾਰੀ ਹੈ ਨਵਾਂ ਵਾਇਰਸ ਹੈ ਹਜੇ ਬਹੁਤ ਚੀਜ਼ਾਂ ਡਿਸਕਵਰ ਹੋ ਰਹੀਆਂ ਤੇ ਇਸ ਕਰਕੇ ਜਦੋਂ ਆਪਾਂ ਕੋਵਿਡ ਤੋਂ ਠੀਕ ਹੋ ਜਾਂਦੇ ਹਾਂ ਉਸ ਤੋਂ ਬਾਅਦ ਵੀ ਸਾਰੀਆਂ ਪ੍ਰੀਕੋਸ਼ਨਸ ਉਦਾਂ ਹੀ ਲੈਣੀਆਂ ਜਿਵੇਂ ਪਹਿਲਾਂ ਲੈਂਦੇ ਸੀ ਆਪਾਂ ਸੋਸ਼ਲ ਡਿਸਟੈਂਸਿੰਗ ਮਾਸਕ ਪਾਉਣਾ ਠੀਕ ਹੈ ਕਰਾਊਡ 'ਚ ਨਹੀਂ ਜਾਣਾ ਹੱਥ ਵਾਰ ਵਾਰ ਸੈਨੇਟਾਈਜ਼ ਕਰਨੇ ਤੇ ਇਹ ਚੀਜ਼ ਦਿਮਾਗ 'ਚ ਰੱਖਣੀ ਹੈ ਕਿ ਰੀ ਇਨਫੈਕਸ਼ਨ ਜਿਹੜੀ ਹੈਗੀ ਹੈ ਹੋ ਸਕਦੀ ਹੈ ਪਰ ਹਜੇ ਤੱਕ ਕੇਸਿਸ ਜਿਹੜੇ ਹੈ 2-4 ਹੀ ਰਿਪੋਰਟ ਹੋਏ ਆ ਤੇ ਇਸ ਲਈ ਮੇਰੀ ਗੱਲ ਦਾ ਮਤਲਬ ਇਹ ਹੈ ਕਿ ਦਿਮਾਗ 'ਚ ਕੋਈ ਵੀ ਫਾਲਸ ਸੈਂਸ ਆਫ ਸਿਕਿਉਰਿਟੀ ਨਹੀਂ ਆਉਣੀ ਚਾਹੀਦੀ ਕਿ ਮੈਂ ਠੀਕ ਹਾਂ ਬਸ ਕੋਵਿਡ ਹੋ ਗਿਆ ਮੈਂ ਖੁੱਲ੍ਹੇ ਆਮ ਘੁੰਮ ਸਕਦਾ ਮੈਂ ਬਾਹਰ ਘੁੰਮਣ ਜਾ ਸਕਦਾ ਠੀਕ ਹੈ ਜੀ ਬਿਲਕੁਲ ਡਾਕਟਰ ਸਾਹਿਬ ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਜਿਹੜੀਆਂ ਪ੍ਰੀਕੋਸ਼ਨਸ ਹੈਗੀਆਂ ਉਹ ਥੋੜ੍ਹੀ ਜਿਹੀ ਵੱਧ ਦੇ ਰਹੀ ਜੇ ਤੁਹਾਡੇ ਡਾਊਟ ਹੈ ਤਾਂ 17 ਦਿਨ ਤਾਂ ਪੂਰੇ ਕਰਨੇ ਹੀ ਕਰਨੇ ਉਦੋਂ ਬਾਅਦ ਵੀ ਪ੍ਰੀਕੋਸ਼ਨਸ ਉਵੇਂ ਹੀ ਰੱਖਣੀਆਂ ਹੈਗੀਆਂ ਵੱਧ ਹੀ ਰੱਖਣੀਆਂ ਬਲਕਿ ਪਰ ਤੁਸੀਂ ਆਪਣਾ ਕੰਮ ਤੇ ਜਾਣਾ ਸ਼ੁਰੂ ਕਰ ਸਕਦੇ ਹੋ ਪਰ ਪ੍ਰੀਕੋਸ਼ਨਸ ਦੇ ਨਾਲ ਹੀ ਜਾਣਾ 17 ਦਿਨ ਤੋਂ ਬਾਅਦ ਵੀ ਪਰ 17 ਦਿਨ ਤੱਕ ਤਾਂ ਪੂਰੀਆਂ ਪ੍ਰੀਕੋਸ਼ਨਸ ਰੱਖਣੀਆਂ ਹੀ ਰੱਖਣੀਆਂ ਚਾਹੇ ਜੇ ਤੁਹਾਨੂੰ ਸਿੰਪਟਮਸ ਘੱਟ ਨੇ ਚਾਹੇ ਦੀ ਜੋ ਵੀ ਤੁਹਾਨੂੰ ਫੀਲ ਹੋ ਰਿਹਾ ਹੈਗਾ ਪਰ 17 ਦਿਨ ਐਟਲੀਸਟ ਪੂਰੇ ਕਰਨੇ ਹੈਗੇ ਜੇ 17 ਦਿਨਾਂ ਤੋਂ ਬਾਅਦ ਤੁਹਾਡੇ ਸਿੰਪਟਮਸ ਖਤਮ ਹੋ ਗਏ ਫਿਰ ਤੁਸੀਂ ਆਪਣਾ ਜਾਣਾ ਸ਼ੁਰੂ ਕਰ ਸਕਦੇ ਹੋ ਜੇ 17 ਦਿਨਾਂ ਤੋਂ ਬਾਅਦ ਵੀ ਤੁਹਾਨੂੰ ਕੋਈ ਖਾਂਸੀ ਜਾਂ ਬੁਖਾਰ ਜਾਂ ਕੁਛ ਸਿੰਪਟਮਸ ਹੈਗੇ ਆ ਫਿਰ ਤੁਸੀਂ ਉਹ ਆਪਦਾ ਹਜੇ ਐਕਸਟੈਂਡ ਕਰਨਾ ਹੈਗਾ ਮੋਸਟਲੀ ਕਿਹਾ ਇਹੀ ਜਾਂਦਾ ਵੀ 10 ਦਿਨਾਂ ਦੇ ਵਿੱਚ ਠੀਕ ਹੋ ਜਾਂਦੇ ਅਗਲੇ 7 ਦਿਨ ਏਸਿਮਟੋਮੈਟਿਕ ਹੀ ਰਹਿੰਦੇ 7 ਦਿਨ 10+7 ਇਸੇ ਤਰੀਕੇ ਨਾਲ ਹੀ ਹੈਗੇ ਆ ਜੇ ਤੁਹਾਡਾ ਸਿੰਪਟਮਸ ਜਾ ਰਹੇ ਆ ਤਾਂ ਆਈਡੀਅਲੀ ਤਾਂ ਤੁਹਾਨੂੰ 7 ਦਿਨ ਉਦੋਂ ਬਾਅਦ ਵੀ ਕੰਪਲੀਟ ਕਰਨੇ ਚਾਹੀਦੇ ਆ ਜਦੋਂ ਤੁਹਾਡੇ ਸਿੰਪਟਮਸ ਖਤਮ ਹੋ ਗਏ ਘੱਟ ਤੋਂ ਘੱਟ 17 ਦਿਨ ਤੇ ਉਸ ਤੋਂ ਬਾਅਦ ਵੀ ਜੇ ਸਿੰਪਟਮਸ ਜਾ ਰਹੇ ਆ ਤਾਂ ਹੋਰ ਵੀ ਐਕਸਟੈਂਡ ਤੁਹਾਨੂੰ ਕਰਨਾ ਚਾਹੀਦਾ ਹੈਗਾ 14 ਦਿਨ ਤੁਹਾਨੂੰ ਸਿੰਪਟਮ ਹੈਗਾ ਤਾਂ ਆਪਣੇ ਆਪ ਤੁਸੀਂ 14+7 ਕਰ ਲਓ ਬਿਲਕੁਲ ਜੀ ਜੇ 14 ਦਿਨਾਂ ਤੱਕ ਤੁਹਾਨੂੰ ਸਿੰਪਟਮ ਰਹੇ ਤਾਂ 14+7 21 ਜੇ 15 ਦਿਨ ਤੱਕ ਰਹੇ ਤਾਂ 15+7 22 ਤਾਂ ਇਸ ਤਰੀਕੇ ਨਾਲ 19 ਦਿਨ ਤੁਹਾਡਾ ਉਹ ਵੱਧ ਜਾਣਾ ਚਾਹੀਦਾ ਹੈਗਾ ਇੱਕ ਜਿਹੜੀਆਂ ਹੈਗੀਆਂ ਕੁਐਰੀਜ਼ ਵਾਰ ਵਾਰ ਆਉਂਦੀਆਂ ਹੈਗੀਆਂ ਫੋਨ 'ਤੇ ਵੀ ਆਉਂਦੀਆਂ ਉਹਦੇ ਵਿੱਚ ਦੇਖੋ ਸਭ ਤੋਂ ਇੰਪੋਰਟੈਂਟ ਜਿਹੜੇ ਲੋਕ ਪੁੱਛ ਰਹੇ ਕਿ ਅਸੀਂ ਠੀਕ ਹੈ ਕਿ ਨਹੀਂ ਠੀਕ
ਤਾਂ ਤੁਸੀਂ ਸਾਰੇ ਠੀਕ ਹੀ ਹੋ, ਠੀਕ ਹੀ ਰਹੋਗੇ, ਬਸ ਸਿਰਫ ਆਕਸੀਜਨ ਸੈਚੂਰੇਸ਼ਨ ਤੇ ਬੁਖਾਰ ਜਿਹੜਾ ਚੈੱਕ ਕਰਨ ਲਈ ਕਿਹਾ, ਸਭ ਤੋਂ ਵਰੀਸਮ ਤੁਹਾਡੀ ਆਕਸੀਜਨ ਲੈਵਲ ਹੋ ਸਕਦੇ ਆ, ਤੁਹਾਡੇ ਲਈ ਆਕਸੀਜਨ ਵਾਰ ਵਾਰ ਚੈੱਕ ਕਰਦੇ ਰਹੋ, ਜਿਹੜੀ ਮਤਲਬ ਮਿਨੀਮਮ ਤਿੰਨ ਟਾਈਮ ਜਿਹੜੇ ਹੈਗੇ ਆ, ਤਿੰਨ ਟਾਈਮ ਰੋਜ਼ ਚੈੱਕ ਕਰਦੇ ਰਹੋ। ਉਹਦੇ ਵਿੱਚ ਇੱਕ ਦੋ ਪ੍ਰੈਕਟੀਕਲ ਇਸ਼ੂਜ਼ ਜਿਹੜੇ ਆ ਰਹੇ ਆ, ਜੇ ਤੁਹਾਡੀ ਜੇ ਤੁਸੀਂ ਦੋ ਵਾਰੀ, ਇੱਕ ਵਾਰੀ 94 ਆਈ, ਇੱਕ ਵਾਰ 95 ਆਈ, ਤਾਂ ਜਿਹੜੀ ਹਾਇਰ ਵਾਲੀ ਰੀਡਿੰਗ ਹੈ ਉਹਨੂੰ ਮੰਨਣਾ ਹੈਗਾ, ਪਲੱਸ ਕੁਛ ਟਾਈਮ ਤੁਸੀਂ ਲਗਾ ਕੇ 30 ਸੈਕਿੰਡ ਰੱਖ ਸਕਦੇ ਹੋ, ਜਿਹੜੀ ਜਦੋਂ ਰੀਡਿੰਗ ਸਟੇਬਲ ਹੋ ਜਾਂਦੀ ਹੈ, ਜਿਹੜੀ ਹਾਈਐਸਟ ਰੀਡਿੰਗ ਹੋਗੀ ਉਹਨੂੰ ਸਹੀ ਮੰਨਣਾ ਹੈਗਾ। ਕਈ ਵਾਰੀ ਇੱਕ ਵਾਰੀ ਜੇ ਲਗਾਤਾਰ ਰੀਡਿੰਗ ਘੱਟ ਆ ਰਹੀ ਹੈ ਤਾਂ ਸੈੱਲ ਵੀ ਤੁਸੀਂ ਇੱਕ ਵਾਰ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਜੇ ਇੱਕਦਮ ਘੱਟ ਕੇ ਤੁਹਾਡੀ ਆਕਸੀਜਨ ਦੀ ਰੀਡਿੰਗ ਇੱਕਦਮ 60 ਆ ਜਾਂਦੀ ਹੈ, 70 ਆ ਜਾਂਦੀ ਹੈ, ਤਾਂ ਉਹਦਾ ਮਤਲਬ ਇਹ ਹੈ ਕਿ ਤੁਹਾਡੇ ਪਲਸ ਆਕਸੀਮੀਟਰ ਦੇ ਵਿੱਚ ਜਿਹੜੇ ਸੈੱਲ ਪਏ ਹੋਏ ਆ ਉਹ ਵੀ ਚੇਂਜ ਕਰਨ ਵਾਲੇ ਹੋ ਸਕਦੇ ਆ, ਤਾਂ ਉਹ ਇੱਕਦਮ ਨਾ ਘਬਰਾਓ, ਆਪਦੇ ਕੋਲ ਐਕਸਟਰਾ ਸੈੱਲਸ ਵੀ ਰੱਖ ਲਓ, ਜੇ ਜ਼ਿਆਦਾ ਟਾਈਮ ਹੋ ਗਿਆ ਤਾਂ ਸੈੱਲਸ ਵੀ ਚੇਂਜ ਕਰਨ ਵਾਲੇ ਹੋਏ ਹੋ ਸਕਦੇ ਆ। ਇੱਕ ਦੋ ਪੇਸ਼ੈਂਟ ਦੇ ਵਿੱਚ ਇਹ ਵੀ ਸਾਨੂੰ ਪ੍ਰੋਬਲਮ ਆਈ ਹੈਗੀ ਹੈ। ਜੇ ਇੱਕਦਮ ਤੁਹਾਨੂੰ ਕੋਈ ਐਮਰਜੈਂਸੀ ਆਉਂਦੀ ਹੈ, ਕੋਈ ਮੋਸਟਲੀ ਓਲਡ ਏਜ ਦੇ ਵਿੱਚ ਐਮਰਜੈਂਸੀ ਆਉਣ ਦੇ ਚਾਂਸਿਸ ਹੁੰਦੇ ਕਿ ਇੱਕਦਮ ਆਕਸੀਜਨ ਲੈਵਲ ਘੱਟ ਜਾਂਦੇ ਆ, ਤਾਂ ਤੁਸੀਂ 108 ਨੰਬਰ ਐਂਬੂਲੈਂਸ ਦੇ ਉੱਤੇ ਕਾਲ ਕਰਕੇ ਹੋਸਪਿਟਲ ਕਿਸੇ ਵੀ ਟਾਈਮ ਜਾ ਸਕਦੇ ਹੋ। ਪਰ ਉਹਦੇ ਲਈ ਇਹ ਜ਼ਰੂਰੀ ਹੈ ਕਿ ਜਿਹੜੀ ਐਮਰਜੈਂਸੀ ਹੈ ਉਹ ਜ਼ਿਆਦਾ ਆਕਸੀਜਨ ਲੈਵਲ ਦੀ ਹੈ। ਜੇ ਤੁਹਾਨੂੰ ਹੋਰ ਕੋਈ ਇੱਦਾਂ ਦੀ ਐਮਰਜੈਂਸੀ ਘੱਟ ਆ ਰਹੀ ਹੈ, ਲਾਈਕ ਜਿਵੇਂ ਕਿਸੇ ਨੂੰ ਟੇਸਟ ਚਲਾ ਜਾਂਦਾ ਹੈ, ਕੋਈ ਸਮੈਲ ਚਲੀ ਜਾਂਦੀ ਹੈ, ਉਹ ਐਮਰਜੈਂਸੀ ਵਾਲੀ ਗੱਲ ਨਹੀਂ, ਉਹ ਨੋਰਮਲ ਏਜ ਦੇ ਸਿੰਪਟਮਸ ਹੈਗੇ ਆ, ਉਹ ਉਸਦੇ ਵਿੱਚ ਇੰਨੀ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਬਾਕੀ ਤੁਸੀਂ ਗਰੁੱਪ ਦੇ ਵਿੱਚ ਆਪਣੀ ਕੁਐਰੀਜ਼ ਪਾ ਸਕਦੇ ਹੋ, ਉੱਥੇ ਅਸੀਂ ਸਾਰੇ ਐਡਿਡ ਹੈਗੇ ਹਾਂ, ਜੇ ਕੋਈ ਕੁਐਰੀਜ਼ ਹੋਣਗੀਆਂ ਤੁਹਾਡੀਆਂ ਤਾਂ ਉਹ ਅਸੀਂ ਡਾਕਟਰ ਤੱਕ ਜਾਂ ਜਿਹੜੀ ਵੀ ਅਸੀਂ ਖੁਦ ਉਹਨੂੰ ਸੋਲਵ ਕਰਦੇ ਰਹਾਂਗੇ। ਆਈ ਥਿੰਕ ਤੁਸੀਂ ਸਾਰੇ ਜਿਹੜੇ ਵੀ ਸਾਡੇ ਨਾਲ ਅੱਜ ਜੁੜੇ ਹੋਏ ਹੋ, ਸਾਰੇ ਇਹਨਾਂ ਗਾਈਡਲਾਈਨ ਦੀ ਪਾਲਣਾ ਆਲਰੇਡੀ ਕਰ ਰਹੇ ਹੋਵੋਗੇ, ਤੇ ਅੱਜ ਤੁਹਾਡੀ ਹੋਰ ਵੀ ਜਿਹੜੀਆਂ ਕਲੈਰਿਟੀ ਹੈਗੀ ਹੈ ਹੋਰ ਹੋਏਗੀ। ਤਾਂ ਮੈਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਬਠਿੰਡਾ ਵੱਲੋਂ ਡਾਕਟਰ ਜਯੰਤ ਅਗਰਵਾਲ, ਉਹਨਾਂ ਦਾ ਥੈਂਕਸ ਕਰਦਾ ਕਿ ਉਹਨਾਂ ਨੇ ਆਪਣੇ ਬਿਜ਼ੀ ਸ਼ੈਡਿਊਲ ਦੇ ਵਿੱਚੋਂ ਟਾਈਮ ਕੱਢਿਆ ਤੇ ਸਾਰਿਆਂ ਦੀਆਂ ਕੁਐਰੀ ਸੋਲਵ ਕੀਤੀਆਂ। ਤੇ ਇਸ ਤੋਂ ਇਲਾਵਾ ਸਾਰੇ ਪਾਰਟੀਸਪੈਂਟਸ ਜਿਨ੍ਹਾਂ ਜਿਹੜੇ ਅੱਜ ਆਪਣੇ ਨਾਲ ਜੁੜੇ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਹਾਂਜੀ ਹਾਂਜੀ ਡਾਕਟਰ ਸਾਹਿਬ। ਹਾਂਜੀ ਵਿਨੇ ਜੀ, ਬਹੁਤ ਬਹੁਤ ਥੈਂਕਸ ਕਿ ਮੈਨੂੰ ਇਸ ਕੰਮ ਲਈ ਚੁਣਿਆ ਗਿਆ ਤੇ ਇਹਨਾਂ ਲੋਕਾਂ ਨਾਲ ਇੰਟਰੈਕਟ ਕਰਨ ਲਈ ਮਿਲਿਆ ਮੈਨੂੰ, ਤੇ ਇਹ ਤਾਂ ਮੇਰਾ ਆਪਣਾ ਪਲੇਜ਼ਰ ਹੀ ਸੀਗਾ ਮੈਂ ਜੁਆਇਨ ਕੀਤਾ ਇਸ 'ਚ। ਠੀਕ ਹੈ ਜੀ, ਬੜਾ ਵੀ ਜੋ ਸੈਸ਼ਨ ਹੋਇਆ, ਆਈ ਐਮ ਆਲਵੇਜ਼ ਰੈਡੀ। ਰਾਈਟ ਜੀ, ਥੈਂਕ ਯੂ ਸੋ ਮਚ ਡਾਕਟਰ ਸਾਹਿਬ। ਤਾਂ ਅਗੇਨ ਮੈਂ ਇੱਕ ਸਾਰਿਆਂ ਨੂੰ ਇਹ ਵੀ ਅਪੀਲ ਕਰਨੀ ਚਾਹੂੰਗਾ ਕਿ ਤੁਸੀਂ ਖੁਦ ਤਾਂ ਗਾਈਡਲਾਈਨ ਦੀ ਪਾਲਣਾ ਕਰ ਹੀ ਰਹੇ ਹੋ, ਇੱਕ ਕੁਛ ਜਿਹੜੀਆਂ ਮਿਸਇਨਫੋਰਮੇਸ਼ਨ ਫੈਲੀਆਂ ਹੋਈਆਂ ਹੈਗੀਆਂ, ਕਾਈਂਡਲੀ ਉਹਨਾਂ ਨੂੰ ਰਿਡਿਊਸ ਕਰਨ ਦੇ ਵਿੱਚ ਵੀ ਸਾਡੀ ਹੈਲਪ ਕਰੋ। ਲੋਕ ਕਹਿ ਰਹੇ ਆ ਕਿ ਜਿਹੜੇ ਕੋਵਿਡ ਪੋਜ਼ਿਟਿਵ ਹੈ ਉਹਨਾਂ ਦੇ ਔਰਗਨਸ ਨਿਕਾਲ ਲਏ ਜਾਂਦੇ ਹੈ ਗੌਰਮੈਂਟ ਵੱਲੋਂ, ਕੋਈ ਕਹਿ ਰਿਹਾ ਹੈਗਾ ਕਿ ਬਿਮਾਰੀ ਹੈ ਹੀ ਨਹੀਂ ਗੀ। ਤਾਂ ਇੱਦਾਂ ਦੀਆਂ ਜਿਹੜੀਆਂ ਮਿਸਇਨਫੋਰਮੇਸ਼ਨ ਨੇ, ਤੁਸੀਂ ਕਿਉਂਕਿ ਖੁਦ ਸਭ ਪੜ੍ਹੇ ਲਿਖੇ ਹੋ ਜਿਹੜੇ ਅੱਜ ਸਾਡੇ ਨਾਲ ਜੁੜੇ ਹੋਏ ਹੋ, ਤੁਸੀਂ ਕਾਈਂਡਲੀ ਐਡਮਿਨਿਸਟ੍ਰੇਸ਼ਨ ਦਾ ਸਾਥ ਦਿਓ। ਜਿਹੜੀਆਂ ਵੀ ਵਟਸਐਪ ਗਰੁੱਪ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਆਉਂਦੀਆਂ ਉਹਨਾਂ ਦਾ ਖੰਡਨ ਕਰੋ, ਆਪ ਖੁਦ ਵੀਡੀਓਜ਼ ਬਣਾ ਕੇ, ਕਾਫੀ ਪੇਸ਼ੈਂਟਸ ਜਿਹੜੇ ਪਹਿਲਾਂ ਸੀਗੇ ਸਾਡੇ ਨਾਲ ਉਹਨਾਂ ਨੇ ਕਾਫੀਆਂ ਨੇ ਤੁਹਾਡੇ ਵਿੱਚੋਂ ਵੀ ਵੀਡੀਓਜ਼ ਬਣਾ ਕੇ ਪਾਈਆਂ ਵੀ ਨੇ, ਲੋਕਾਂ ਨੂੰ ਗਾਈਡ ਕੀਤਾ ਵੀ ਹੈ ਕਿ ਕਿਵੇਂ ਤੁਹਾਡੀ ਜਰਨੀ ਚੱਲ ਰਹੀ ਹੈ, ਕਿਵੇਂ ਤੁਹਾਨੂੰ ਟਾਈਮਲੀ ਹੈਲਪ ਮਿਲ ਰਹੀ ਹੈ, ਘਰ ਹੀ ਰਹਿ ਕੇ ਤੁਸੀਂ ਆਈਸੋਲੇਟਿਡ ਹੋ ਤੇ ਤੁਹਾਨੂੰ ਵਿਦਆਊਟ ਐਨੀ ਕੋਸਟ ਫਰੀ ਆਫ ਕੋਸਟ ਤੁਹਾਡੇ ਨਾਲ ਜੂਮ ਮੀਟਿੰਗਸ ਵੀ ਕੀਤੀਆਂ ਜਾਂਦੀਆਂ, ਤੁਹਾਨੂੰ ਇਨਫੋਰਮੇਸ਼ਨ ਵੀ ਦਿੱਤੀ ਜਾਂਦੀ ਹੈ, ਤੇ ਕੋਈ ਇੱਦਾਂ ਦੀ ਚੀਜ਼ ਨਹੀਂ ਹੈਗੀ ਕਿ ਗੌਰਮੈਂਟ ਕੋਈ ਪੈਸਾ ਕਮਾਉਣ ਦੇ ਲਈ ਟੈਸਟ ਕੱਢ ਰਹੀ ਹੈ ਜਾਂ ਕੋਈ ਔਰਗਨਸ ਲੋਕਾਂ ਦੇ ਕੱਢੇ ਜਾ ਰਹੇ ਹੈ। ਤਾਂ ਇਹਨਾਂ ਮਿਸਇਨਫੋਰਮੇਸ਼ਨ ਨੂੰ ਫੈਲਾਉਣ ਦੇ ਵਿੱਚ ਤੁਸੀਂ ਹੈਲਪ ਕਰੋ ਤਾਂ ਕਿ ਇਸ ਬਿਮਾਰੀ ਨੂੰ ਫੈਲਣ ਤੋਂ ਅੱਗੇ ਰੋਕਿਆ ਜਾ ਸਕੇ। ਤੁਸੀਂ ਖੁਦ ਵੀ ਆਪਣੀਆਂ ਵੀਡੀਓਜ਼, ਆਪਣੀਆਂ ਸੈਲਫੀ ਕਾਈਂਡ ਵੀਡੀਓਜ਼ ਬਣਾ ਕੇ 1-2 ਮਿੰਟ ਦੀ, 3 ਮਿੰਟ ਦੀ ਸਾਨੂੰ ਗਰੁੱਪਸ ਦੇ ਵਿੱਚ ਭੇਜ ਸਕਦੇ ਹੋ ਅਸੀਂ, ਤਾਂ ਕਿ ਅੱਗੇ ਵੀ ਲੋਕਾਂ ਨੂੰ ਐਡਮਿਨਿਸਟ੍ਰੇਸ਼ਨ ਦੇ ਥਰੂ ਲੋਕਾਂ ਨੂੰ ਦੱਸ ਸਕੀਏ, ਸੋਸ਼ਲ ਮੀਡੀਆ 'ਤੇ ਭੇਜ ਸਕੀਏ, ਤਾਂ ਕਿ ਜਿਹੜੀ ਵੀ ਇਹ ਗਲਤ ਅਫਵਾਹਾਂ ਹੈ ਉਹਨਾਂ ਨੂੰ ਰੋਕਣ ਦੇ ਵਿੱਚ ਮਦਦ ਮਿਲ ਸਕੇ। ਅਗੇਨ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹੋਇਆ ਅੱਜ ਆਪਾਂ ਮੀਟਿੰਗ ਇੱਥੇ ਕਲੋਜ਼ ਕਰਦੇ ਹਾਂ ਜੀ। ਅਗਲੀਆਂ ਜਿਹੜੀਆਂ ਮੀਟਿੰਗਸ ਹੋਣਗੀਆਂ ਉਹਦੇ ਲਿੰਕ ਜਿਹੜੇ ਆ ਤੁਹਾਨੂੰ ਗਰੁੱਪਸ ਦੇ ਵਿੱਚ ਮਿਲਦੇ ਰਹਿਣ। ਠੀਕ ਹੈ ਜੀ, ਥੈਂਕ ਯੂ ਡਾਕਟਰ ਸਾਹਿਬ, ਥੈਂਕ ਯੂ, ਥੈਂਕ ਯੂ ਡਾਕਟਰ ਸਾਹਿਬ, ਥੈਂਕ ਯੂ, ਥੈਂਕ ਯੂ ਵੈਰੀ ਮਚ। ਠੀਕ ਹੈ ਜੀ, ਗੁੱਡ ਈਵਨਿੰਗ ਸਾਰਿਆਂ ਨੂੰ। ਠੀਕ ਹੈ ਵਿਨੇ ਜੀ, ਠੀਕ ਹੈ ਜੀ, ਥੈਂਕ ਯੂ ਡਾਕਟਰ ਸਾਹਿਬ, ਆਲ ਟੇਕ ਲੀਵ।